Waheguru Ji Ki Fateh. Welcome to the program Reboot Punjab. Today we are going to talk about women's empowerment and how you can support the Trainer Teacher Initiative. The Trainer Teacher Initiative is an initiative of the Kalgita Trust Baru Sahib, which provides value-based education through Akal Academies and Eternal University. Sangat Ji, Kalgita Trust ਦੇ ਬਾਣੀ ਪਿਤਾ ਸੀ ਸੰਤ ਅਤਰ ਸਿੰਘ ਜੀ ਤੇ ਸੰਤ ਤੇਜਾ ਸਿੰਘ ਜੀ ਨੇ ਕਲਗੀਧਰ ਟਰਸਟ ਨੂੰ ਸਥਾਪਿਤ ਕੀਤਾ ਸੀ ਤਾਂ ਹੁਣ ਬਾਬਾ ਅਕਵਾਲ ਸਿੰਘ ਜੀ ਚਲਾ ਰਹੇ ਹਨ। Sant Atar Singh Ji's vision of combining literacy and spirituality was groundbreaking. ਉਹ ਬਹੁਤ ਅੱਗੇ ਦੀ ਸੋਚਣੀ ਸੀਗੀ। Sant Atar Singh's vision of combining literacy and spirituality was groundbreaking for the time. It was forward thinking. 1906 ਦੇ ਵਿੱਚ Sant Atar Singh ਨੇ ਗਰਲਸ ਕਾਲਜ ਮੁਸਤਵਾਨਾ ਪਰ ਪੰਜਾਬ ਦੇ ਵਿੱਚ ਖੁਲਾਇਆ ਸੀ। ਉਸ ਟਾਈਮ ਦੇ ਵਿੱਚ ਸੀ ਜਦੋਂ ਇੰਡੀਆ ਬ੍ਰਿਟਿਸ਼ ਰਾਜ ਦੇ ਥੱਲੇ ਸੀ ਤਾਂ ਉਸ ਟਾਈਮ ਦੇ ਵਿੱਚ ਸਾਰਾ ਸੰਸਾਰ ਇਹ ਸੋਚਦਾ ਸੀ ਕਿ ਅਸੀਂ ਕਿੱਦਾਂ ਆਜ਼ਾਦ ਹੋਈਏ ਬ੍ਰਿਟਿਸ਼ ਤੋਂ। ਸੰਗਤ ਜੀ ਇਸ ਟਾਈਮ ਦੇ ਵਿੱਚ ਉਦੋਂ ਕੁੜੀਆਂ ਦੀ ਵੋਟ ਵੀ ਨਹੀਂ ਸੀ, ਉਹ 1950 ਦੇ ਵਿੱਚ ਹੋਇਆ ਸੀਗਾ ਇੰਡੀਆ ਦੇ ਵਿੱਚ। ਅੱਜ ਦੇ ਦਿਨ ਮੇਰੇ ਨਾਲ ਦੋ ਸੇਵਾਦਾਰ ਹੈਗੇ ਸਾਡੇ ਦਲਵਿੰਦਰ ਪਨੇਸਰ ਭੈਣ ਜੀ ਤੇ ਪਰਮਜੀਤ ਮੰਦਿਰ ਭੈਣ ਜੀ ਤਾਂ ਸਾਡਾ ਸਪੈਸ਼ਲ ਗੈਸਟ ਜਸਵਿੰਦਰ ਕੌਰ ਸਿੱਧੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। A warm welcome to Jasbinder Penji from Reboot Punjab. Thank you Penji for being part of the seva. Sangat ji, time ਦੇ ਵਿੱਚ ਅਸੀਂ special guest invite ਕਰਦੇ ਹੁੰਦੇ ਆ who are the embodiment of women's empowerment. ਅੱਗੇ ਸਾਡੇ ਨਾਲ ਜਸਵੰਤ ਨਰਵਾਰ ਸੀਗੇ Chief Crown Prosecutor at the Crown Prosecution Service. She shared how education changed her life and she got to her position she is in today. Similarly, today we are joined by Jasbinder Kaur Sidhu, whose story is both inspiring and motivational, which she will share with us today. Jasbinder Penji works for the Crown Prosecution Service as a Senior Policy Advisor. Penji, welcome to the show. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਭੈਣ ਜੀ ਜਿਹੜਾ ਤੁਸੀਂ ਅੱਜ ਮੈਨੂੰ ਇਸ ਪ੍ਰੋਗਰਾਮ ਤੇ ਬੁਲਾਇਆ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਭੈਣ ਜੀ ਥੈਂਕ ਯੂ ਤਾਂ ਤੁਹਾਡਾ ਆ ਜਿਹੜਾ ਤੁਸੀਂ ਟਾਈਮ ਕੱਢ ਕੇ ਸਾਡੇ ਨਾਲ ਸ਼ਾਮਲ ਹੋਏ ਆ ਸੇਵਾ ਦੇ ਵਿੱਚ। ਸੋ ਭੈਣ ਜੀ ਮੈਂ ਪਹਿਲਾ ਸਵਾਲ ਤੁਹਾਨੂੰ ਇਹ ਪੁੱਛਣਾ ਸੀ ਪਲੀਜ਼ ਭੈਣ ਜੀ ਤੁਸੀਂ ਸੰਗਤ ਨੂੰ ਥੋੜਾ ਪਹਿਲਾਂ ਆਪਣਾ ਆਪ ਦਾ ਥੋੜਾ ਦੱਸਿਓ ਤਾਂ ਮੈਂ ਤਾਂ ਥੋੜੀ ਜਿਹੀ ਅੱਗੇ ਅਸੀਂ ਗੱਲ ਕੀਤੀ ਸੀ ਤੁਹਾਡੀ ਇੰਨੀ ਇੰਸਪਾਇਰਿੰਗ ਜਰਨੀ ਸੀਗੀ ਤੇ ਤੁਸੀਂ ਸੰਗਤ ਜੀ ਨੂੰ ਥੋੜਾ ਪਹਿਲਾਂ ਦੱਸਿਓ ਆਪਣੇ ਆਪ ਵਾਸਤੇ। ਅੱਛਾ ਜੀ ਭੈਣ ਜੀ ਅੱਛਾ ਚਲੋ ਸ਼ੁਰੂਆਤ ਮੈਂ ਕਰਦੀ ਹਾਂ। ਮੇਰਾ ਜਨਮ ਹੋਇਆ ਸੀਗਾ ਵੱਡੇ ਪਰਿਵਾਰ ਵਿੱਚ। ਮੇਰੇ ਮਾਂ-ਬਾਪ ਸੀਗੇ, ਮੇਰੇ ਬਾਬਾ ਜੀ ਸੀਗੇ, ਮੇਰਾ ਚਾਚਾ ਚਾਚੀ ਸੀਗੇ ਤਾਂ 5 ਬੱਚੇ ਸੀਗੇ। ਅਸੀਂ 2 ਭੈਣਾਂ 1 ਭਰਾ ਤਾਂ ਮੇਰੇ ਚਾਚਾ ਜੀ ਦੇ 2 ਬੱਚੇ। ਪਰ ਸਾਡੇ ਵਿੱਚ ਤਾਂ ਕੋਈ ਫਰਕ ਨਹੀਂ ਸੀਗਾ। ਅਸੀਂ ਜਿੱਦਾਂ ਸਾਨੂੰ ਇੱਦਾਂ ਨਹੀਂ ਸੀਗਾ ਵੀ ਅਸੀਂ ਤਾਏ ਚਾਚੇ ਦੇ ਬੱਚੇ ਆ। ਸਾਡੇ ਮਾਂ-ਬਾਪ ਨੇ ਉਹਨੇ ਇਹੀ ਕਿਹਾ ਸੀਗਾ ਵੀ ਸਭ ਬੱਚੇ ਇਸ ਫੈਮਿਲੀ ਵਿੱਚ ਇੱਕ ਤਰ੍ਹਾਂ ਉਹਨਾਂ ਦੀ ਟ੍ਰੀਟਮੈਂਟ ਹੋਣੀ ਆ। ਤੇ ਜਿਹੜੇ ਮੇਰੇ ਡੈਡ ਸੀਗੇ ਉਹ ਬਹੁਤ ਉਹਨਾਂ ਨੂੰ ਸ਼ੌਕ ਸੀਗਾ ਐਜੂਕੇਸ਼ਨ ਦਾ ਤਾਂ ਉਹ ਚਾਹੁੰਦੇ ਸੀਗੇ ਵੀ ਅਸੀਂ ਬੱਚੇ ਜੋ ਵੀ ਅਸੀਂ ਤਰੱਕੀ ਕਰ ਸਕਦੇ ਹਾਂ ਆਪਣੀ ਐਜੂਕੇਸ਼ਨ ਦੇ ਨਾਲ। ਇਹ ਨਹੀਂ ਵੀ ਇਕੱਲੇ ਵੀ ਜਿਹੜੇ ਲੜਕੇ ਸੀਗੇ ਮੇਰਾ ਬ੍ਰਦਰ ਜਾਂ ਮੇਰਾ ਚਾਚਾ ਜੀ ਦਾ ਲੜਕਾ ਉਹ ਚਾਹੁੰਦੇ ਸੀ ਕਿ ਅਸੀਂ ਲੜਕੀਆਂ ਵੀ ਅਸੀਂ ਆਪਣਾ ਧਿਆਨ ਬਹੁਤ ਦਈਏ ਐਜੂਕੇਸ਼ਨ ਨੂੰ। ਮੈਂ 5 ਸਾਲ ਦੀ ਸੀ ਤਾਂ ਮੈਨੂੰ ਇਹ ਵੀ ਚੇਤਾ ਮੇਰੇ ਡੈਡ ਨੇ ਮੇਰੀ ਮਮ ਨੂੰ ਤੇ ਮੇਰੀ ਚਾਚੀ ਜੀ ਨੂੰ ਵੀ ਇਨਰੋਲ ਕੀਤਾ ਸੀਗਾ ਇੰਗਲਿਸ਼ ਸਪੀਕਿੰਗ ਕਲਾਸਿਸ ਐਂਡ that was back in the 70s। ਤਾਂ ਉਹਨੇ ਆਪ ਵੀ ਗਾਂ ਇਸ ਕੰਟਰੀ ਵਿੱਚ ਤਰੱਕੀ ਕੀਤੀ। ਉਹਨੇ ਪਲੰਬਿੰਗ ਦਾ ਕੋਰਸ ਕੀਤਾ ਤਾਂ ਮੇਰੇ ਚਾਚਾ ਜੀ ਵੀ ਐਕਟਿੰਗ ਸਕੂਲ ਗਏ ਸੀ। ਸੋ ਸਾਡੇ ਪਰਿਵਾਰ ਵਿੱਚ ਆਲਰੇਡੀ ਸੀਗਾ ਇਹ ਜਿਹੜਾ ਵੀ ਬੱਚਿਆਂ ਨੂੰ ਗਾਂ ਅਸੀਂ ਤਰੱਕੀ ਕਰਾਉਣੀ ਆ ਥਰੂ ਐਜੂਕੇਸ਼ਨ। ਸਾਡੀ ਫੈਮਿਲੀ ਵਿੱਚ ਇੱਕ ਟ੍ਰੈਜਡੀ ਹੋਈ। ਮੈਂ 12 ਸਾਲ ਦੀ ਸੀਗੀ, ਮੇਰਾ ਬ੍ਰਦਰ 9 ਸਾਲ ਦਾ ਤੇ ਮੇਰੀ ਸਿਸਟਰ 14 ਸਾਲ ਦੀ ਸੀ ਜਦੋਂ ਮੇਰੇ ਡੈਡ ਵਾਹਿਗੁਰੂ ਨੂੰ
ਪਿਆਰੇ ਹੋ ਗਏ। ਗੁਰਦੁਆਰੇ ਗਏ ਸੀਗੇ, ਬੁਲਿਸ਼ਰ ਗੁਰਦੁਆਰੇ, ਵਿਸਾਖੀ ਦਾ ਟਾਈਮ ਸੀਗਾ, ਤਾਂ ਮੱਥਾ ਟੇਕਣ ਗਏ ਸੀਗੇ, ਤਾਂ ਪ੍ਰਸ਼ਾਦ ਲਿਆ, ਪਰ ਉਹਨਾਂ ਨੂੰ ਹੁਕਮ ਨਹੀਂ ਸੀਗਾ ਪ੍ਰਸ਼ਾਦ ਖਾਣ ਦਾ, ਤਾਂ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਸੀਗਾ, ਤਾਂ ਉਹ ਵਿਛੋੜਾ ਦੇ ਗਏ ਸਾਨੂੰ। ਇਹ ਬਹੁਤ ਕਿੰਨੇ ਸਾਲਾਂ ਦੇ ਸੀ ਜਦੋਂ ਤੁਸੀਂ? ਮੇਰੇ ਡੈਡ ਤਾਂ, ਮੇਰੇ ਮਮ ਸੀਗੇ 30 ਸਾਲ ਦੇ। ਉਮਰ ਤਾਂ ਕੁਛ ਵੀ ਨਹੀਂ ਸੀ। ਜੇ ਆਪਾਂ ਹੁਣ ਅੱਜ ਦੇਖੀਏ ਬੱਚਿਆਂ ਨੂੰ, ਬੱਚੇ ਤਾਂ 30 ਸਾਲ ਤੱਕ ਅੱਜ ਕੱਲ੍ਹ ਪੜ੍ਹਾਈ ਕਰਦੇ ਆ। ਸੋ ਰਾਤੋਂ ਰਾਤ ਮੈਂ ਤਾਂ ਇਹੀ ਕਹਿ ਸਕਦੀ ਹਾਂ, ਇੱਕਦਮ it was a big tragedy ਸਾਡੇ ਪਰਿਵਾਰ ਵਿੱਚ। ਪਰ ਜੇ ਇਹ ਔਖਾ ਟਾਈਮ ਆਇਆ ਸੀਗਾ, ਮੈਂ ਇਹ ਕਹੂੰਗੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ, ਜਿਹੜਾ ਪਰਿਵਾਰ ਦਾ ਪਿਆਰ ਹੁੰਦਾ ਹੈ ਨਾ, ਅਸੀਂ ਸਾਡੇ ਆਲੇ ਦੁਆਲੇ ਸਾਡੀ ਫੈਮਿਲੀ ਸਾਰੀ ਸੀਗੀ, ਸਾਡੇ ਦਾਦਕੇ ਵੀ ਸੀਗੇ, ਸਾਡੇ ਨਾਨਕਿਆਂ ਦਾ ਪਰਿਵਾਰ ਵੀ ਸੀ, ਮੇਰਾ ਨਾਨਾ ਨਾਨੀ ਵੀ ਇੱਥੇ ਸੀਗੇ। ਉਹਨੇ ਰਲ ਮਿਲ ਕੇ ਸਾਨੂੰ ਬਹੁਤ ਪਿਆਰ ਵੀ ਦਿੱਤਾ, ਸਾਨੂੰ ਸਪੋਰਟ ਵੀ ਦਿੱਤੀ। ਤੇ ਤੁਸੀਂ ਇਮੈਜਿਨ ਕਰ ਸਕਦੇ ਆ, ਇਹ ਜਿਹੜਾ ਟਾਈਮ ਸੀਗਾ ਸਾਡੇ ਲਈ ਬਹੁਤ ਔਖਾ ਸੀਗਾ, ਸਪੈਸ਼ਲੀ ਮੇਰੇ ਮਮ ਲਈ, ਯੰਗ ਵਿਡੋ, ਆਪਣੀ ਕਮਿਊਨਿਟੀ ਵਿੱਚ 3 ਉਹਦੇ ਛੋਟੇ ਬੱਚੇ। ਤੁਸੀਂ ਅੰਡਰਸਟੈਂਡ ਕਰ ਸਕਦੇ, ਬਹੁਤ ਸਾਡੇ ਲਈ ਔਖਾ ਟਾਈਮ ਸੀਗਾ। ਮੈਂ ਤੁਹਾਨੂੰ ਦੱਸਿਆ ਸੀ, ਮੇਰੇ ਬਾਬਾ ਜੀ ਸਾਡੇ ਨਾਲ ਰਹਿੰਦੇ ਸੀ ਮੇਰੇ ਜਨਮ ਤੋਂ ਪਹਿਲਾਂ। ਤਾਂ ਮੈਨੂੰ ਇੱਕ ਗੱਲ ਕਲੀਅਰਲੀ ਚੇਤਾ, ਮੇਰੀ ਬਹੁਤ ਅਟੈਚਮੈਂਟ ਹੋ ਗਈ ਸੀ ਉਹਨਾਂ ਦੇ ਨਾਲ, ਖਨੀ ਕਰਕੇ ਡੈਡ ਵਿਛੋੜਾ ਦੇ ਗਏ ਸੀਗੇ। ਤਾਂ ਸਾਡੀ ਬੰਕ ਬੈਡ ਹੁੰਦੀ ਸੀ ਉਹਨਾਂ ਦੇ ਕਮਰੇ ਵਿੱਚ, ਤਾਂ ਮੈਨੂੰ ਇਹ ਵੀ ਚੇਤਾ, ਉਹਨੀ ਸਾਨੂੰ ਰਾਤ ਨੂੰ ਕਹਿਣਾ, ਤੁਸੀਂ ਤਾਂ ਸੋਣਾ, ਪਹਿਲਾਂ ਤੁਸੀਂ ਆਪਣਾ ਪਾਠ ਕਰੋ ਵਾਹਿਗੁਰੂ ਸਤਿਨਾਮ ਦਾ। ਜਦੋਂ ਬੱਚੇ ਛੋਟੇ ਹੁੰਦੇ ਆ, ਇਹਦਾ ਇਹ ਫਾਇਦਾ, ਜਦੋਂ ਜਿਹੜੇ ਸਿਆਣੇ ਆਪਣੇ ਨਾਲ ਰਹਿੰਦੇ ਆ, ਉਹ ਇਹ ਵੈਲਿਊਜ਼, ਆਪਾਂ ਜਿਹੜੇ ਪਾਠ ਦੇ ਵੈਲਿਊਜ਼, ਸਪਿਰਿਚੁਅਲਿਟੀ, ਉਹ ਜਿਹੜੇ ਵੈਲਿਊਜ਼ ਆ, ਇਹ ਜਿਹੜੇ ਆਪਣੇ ਸੀਨੀਅਰਸ ਆ, ਇਹ ਆਪਾਂ ਨੂੰ ਦੱਸਦੇ ਆ। ਮੇਰੇ ਮਮ ਸੀਗੇ, ਤੁਸੀਂ ਇਮੈਜਿਨ ਕਰ ਸਕਦੇ ਆ, ਮੈਂਟਲੀ ਬਹੁਤ ਉਹਨਾਂ ਤੇ ਅਸਰ ਪਿਆ। ਯੰਗ ਵੂਮਨ, 3 young children, ਬਹੁਤ ਡੋਲ ਗਏ ਸੀਗੇ। ਮੈਨੂੰ ਇਹ ਕਲੀਅਰਲੀ ਚੇਤਾ, ਅਸੀਂ ਸਕੂਲੋਂ ਆਉਣਾ ਤਾਂ ਮਮ ਬਹੁਤ ਡੋਲੇ ਹੁੰਦੇ ਸੀਗੇ। ਪਰ ਫਿਰ ਜਿਹੜੇ ਸਾਡੇ ਹੋਰ ਵੀ ਸਿਆਣੇ ਸੀਗੇ ਪਰਿਵਾਰ ਵਿੱਚ, ਸਪੈਸ਼ਲੀ ਜਿਹੜੀਆਂ ਜਨਾਨੀਆਂ ਸੀਗੀਆਂ, ਮੇਰੇ ਡੈਡੀ ਦੀਆਂ ਚਾਚੀਆਂ ਸੀਗੀਆਂ, ਅਸੀਂ ਉਹਨਾਂ ਨੂੰ ਦਾਦੀ ਜੀ ਬੁਲਾਉਂਦੇ ਆ, ਨਾਨੀ ਜੀ ਸੀ, ਉਹਨੇ ਮੇਰੇ ਮਮ ਨੂੰ ਬਹੁਤ ਇਨਕਰੇਜਮੈਂਟ ਦਿੱਤੀ ਵੀ ਤੁਸੀਂ ਗੁਰਦੁਆਰੇ ਜਾਇਆ ਕਰੋ, ਜਦੋਂ ਸੁਖਮਨੀ ਸਾਹਿਬ ਉੱਥੇ ਪਾਠ ਹੁੰਦੇ ਆ, ਤੁਸੀਂ ਜਾ ਕੇ ਬੈਠੋ ਸੰਗਤ ਵਿੱਚ, ਨਾਲ ਪਾਠ ਕਰੋ, ਤੁਹਾਨੂੰ ਸਹਾਰਾ ਮਿਲੂਗਾ, ਨਾਲੇ ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ। ਨਾਲੇ ਕੋਈ ਸ਼ਕਤੀ ਹੈਗੀ ਆ, ਹਨਾ ਬਈ ਜਿੱਦਾਂ ਆਪਾਂ ਇੱਕ ਤਾਂ ਜਦੋਂ ਆਪਾਂ ਘਰ ਪਾਠ ਕਰਦੇ ਹੁੰਦੇ ਆ, ਪਰ ਜਦੋਂ ਆਪਾਂ ਜਿੱਦਾਂ ਸਾਰੇ ਇਕੱਠੇ ਹੋ ਕੇ ਗੁਰਦੁਆਰੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਉਸ ਸੰਗਤ ਦੇ ਵਿੱਚ ਬਹਿ ਕੇ ਇੰਨੀ ਸ਼ਕਤੀ ਹੈਗੀ ਆ ਉਹ ਪਾਠ ਪੜ੍ਹਨਾ, ਤਾਂ ਸਾਰੇ ਜਿੱਦਾਂ ਸੰਗਤ ਨੂੰ ਜਿੱਦਾਂ ਅਪਲਿਫਟ ਹੋ ਜਾਂਦਾ ਹੈ। ਭੈਣ ਜੀ, ਹਾਂਜੀ ਭੈਣ ਜੀ, ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਆ। ਇਹ ਤਾਂ ਮੈਂ ਆਪ ਵੀ ਮਹਿਸੂਸ ਕੀਤਾ। ਤਾਂ ਮੈਂ ਜਿੱਦਾਂ ਮੈਂ ਤੁਹਾਨੂੰ ਸਟੋਰੀ ਦੱਸੂਗੀ, ਮੈਂ ਆਪ ਵੀ ਇਹ ਜਿਹੜੀ ਗੱਲ ਨਾਲ ਸਹਿਮਤ ਹਾਂ, ਬਹੁਤ ਸਹਿਮਤ ਹੈ ਜਿਹੜੀ ਗੱਲ ਤੁਸੀਂ ਕੀਤੀ ਆ। ਤਾਂ ਮੈਨੂੰ ਇੰਨਾ ਪਤਾ, ਮੇਰੇ ਮਮ ਹੌਲੀ ਹੌਲੀ ਜਿੱਦਾਂ ਜਿਹੜੀ ਉਹਨਾਂ ਦੀ ਮੈਂਟਲ ਸਟਰੈਂਥ ਸੀਗੀ, ਹਨਾ, ਉਹ ਸਟਰੋਂਗ ਬਣਨ ਲੱਗ ਪਈ। ਤਾਂ ਉਹਨੇ ਫਿਰ ਛੇਤੀ, ਮੇਰੇ ਡੈਡ ਤੋਂ ਬਾਅਦ ਉਹਨੇ ਅੰਮ੍ਰਿਤ ਛਕ ਲਿਆ ਸੀਗਾ। ਤਾਂ ਆਈ ਥਿੰਕ ਇਹ ਬਹੁਤ ਕ੍ਰਿਟੀਕਲ ਤੇ ਇੰਪੋਰਟੈਂਟ ਟਰਨਿੰਗ ਪੁਆਇੰਟ ਸੀਗੀ ਮੇਰੇ ਮਮ ਲਈ ਵੀ, ਤੇ ਸਾਡੇ ਲਈ ਵੀ, ਐਜ਼ ਹਰ ਚਿਲਡਰਨ। ਆਈ ਥਿੰਕ ਜਿਹੜਾ ਉਹਨਾਂ ਨੂੰ ਸਟਰੈਂਥ ਮਿਲਿਆ, ਹਨਾ, ਅੰਮ੍ਰਿਤ ਛਕ ਕੇ, ਤੇ ਜਿਹੜੀ ਉਹਨਾਂ ਨੂੰ ਫਿਰ ਕਮਿਟਮੈਂਟ ਹੋ ਗਈ ਆਪਣੀ ਸਿੱਖੀ ਨੂੰ, ਆਪਣੀ ਬਾਣੀ ਨੂੰ। ਆਈ ਥਿੰਕ ਉਹ ਸੀਗਾ ਤਾਂ ਔਖਾ ਟਾਈਮ, ਪਰ ਉਹ ਇੱਕ ਕਿਸਮ ਦਾ ਸਹਾਰਾ ਬਣ ਗਿਆ ਵੀ ਜਿਹੜਾ ਉਹ, ਹਨਾ, ਆਪਣੀ ਜ਼ਿੰਦਗੀ ਹੌਲੀ ਹੌਲੀ ਉਹ ਪ੍ਰੋਗਰੈਸ ਕਰ ਸਕਦੇ ਸੀਗੇ। ਮੈਂ ਇਹ ਕਹੂੰਗੀ ਉਹ ਸਹਾਰੇ ਨਾਲ, ਤੇ ਬਾਕੀ ਜੋ ਮੈਂ ਤੁਹਾਨੂੰ ਅੱਗੇ ਕਿਹਾ, ਜਿਹੜਾ ਸਾਡਾ ਪਿਆਰ ਸੀਗਾ ਸਾਨੂੰ ਮਿਲਿਆ ਸਾਰੇ ਪਰਿਵਾਰ ਤੋਂ। ਤਾਂ ਆਈ ਥਿੰਕ ਮੈਂ ਕਹਿ ਸਕਦੀ, ਅਸੀਂ 3 ਜਾਣੇ, ਮੇਰੀ ਸਿਸਟਰ, ਮੈਂ ਤੇ ਮੇਰਾ ਬ੍ਰਦਰ, ਅਸੀਂ ਸਾਡਾ ਚਾਈਲਡਹੁੱਡ, ਮੈਂ ਫਿਰ ਵੀ ਕਹਿ ਸਕਦੀ ਹਾਂ, ਇਟ ਵਾਸ ਅ ਵੈਰੀ ਲਵਿੰਗ ਚਾਈਲਡਹੁੱਡ। ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਤਾਂ ਮੈਂ ਇੱਕ ਗੱਲ ਤੁਹਾਨੂੰ ਦੱਸਦੀ ਹਾਂ। ਸਮ ਈਅਰਸ ਲੇਟਰ ਮੇਰੇ ਮਮ ਨੇ ਫਿਰ ਬਾਣੀ ਦੀ ਸੰਥਿਆ ਲਈ ਸੀਗੀ, ਐਂਡ ਉਹ ਵੀ ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਸੀਗਾ।
ਜਦੋਂ ਅਸੀਂ ਗੁਰਦੁਆਰੇ ਜਾਂਦੇ ਸੀ ਤਾਂ ਅਸੀਂ ਮਮ ਨੂੰ ਦੇਖਦੇ ਸੀਗੇ ਜਿੱਦਾਂ ਉਹ ਬਾਣੀ ਪੜ੍ਹਦੇ ਸੀਗੇ। That's a very proud moment because ਅਸੀਂ ਉਹਨਾਂ ਨੂੰ seen her on that difficult journey to where she's got to, and I think ਇਹਦੇ ਵਿੱਚ ਵੀ important message ਆ ਵੀ ਜਿਹੜੀ education ਆ ਨਾ, age is no barrier. ਤੁਸੀਂ any time ਤੇ ਤੁਸੀਂ you can turn to education to better yourself however you choose to do that. ਜਿੱਦਾਂ ਜਿੱਦਾਂ ਫਿਰ ਸਾਡੀ ਮੇਰੀ ਏਜ ਵਧੀ, ਮੈਂ ਆਪਣੀ ਸਕੂਲਿੰਗ ਇੱਥੇ ਫਿਨਿਸ਼ ਕੀਤੀ ਤੇ ਮੈਂ ਥੋੜ੍ਹਾ ਜਿਹਾ ਫਰਦਰ ਐਜੂਕੇਸ਼ਨ ਵੀ ਕੀਤਾ। ਫਿਰ ਮੇਰੀ ਪਹਿਲੀ ਜੌਬ ਮੈਂ ਅਪਲਾਈ ਕੀਤਾ ਤਾਂ it was within the magistrates court system here, and I was really proud ਮੈਨੂੰ ਇਹ ਜੌਬ ਮਿਲੀ ਆ। ਤਾਂ ਜਾਣਾ ਤੁਸੀਂ ਚਲੋ ਤੁਸੀਂ ਆਪਣੀ ਤਰੱਕੀ ਕੀਤੀ ਪੜ੍ਹਾਈ ਵਿੱਚ, ਫਿਰ ਤੁਹਾਨੂੰ ਹੁੰਦਾ ਮੈਨੂੰ ਜੌਬ ਮਿਲ ਗਈ, ਹੁਣ ਅਸੀਂ ਆਪਣੀ ਕਮਾਈ ਕਰਦੇ ਹਾਂ। ਫਿਰ ਮੈਂ ਥੋੜ੍ਹੇ ਸਾਲ ਉਹ ਮੈਂ ਪੜ੍ਹਾਈ ਕੀਤੀ ਤਾਂ ਫਿਰ ਮੇਰਾ ਵਿਆਹ ਹੋ ਗਿਆ ਸੀਗਾ। ਮੈਂ 22 ਸਾਲ ਦੀ ਸੀਗੀ ਜਦੋਂ ਮੇਰਾ ਵਿਆਹ ਹੋ ਗਿਆ, but unfortunately that didn't work out. So 5 ਸਾਲ ਬਾਅਦ I came back to live with my family, and at that time ਮੇਰੀ ਇੱਕ ਛੋਟੀ ਬੇਟੀ ਸੀਗੀ ਸਾਲ ਦੀ। ਜੇ ਆਪਾਂ ਸੋਚਦੇ ਜਦੋਂ ਡੈਡ ਗਏ ਉਹ ਮੈਸਿਵ ਸੈਟਬੈਕ ਸੀਗੀ ਮੇਰੀ ਲਾਈਫ ਵਿੱਚ, ਪਰ ਫਿਰ ਚੈਲੰਜ ਆ ਗਈ ਮੇਰੀ ਲਾਈਫ ਵਿੱਚ। ਤਾਂ ਮੇਰੀ ਵੀ ਜਿੱਦਾਂ ਅੱਗੇ ਮੈਂ ਮੈਂਟਲ ਹੈਲਥ ਦੀ ਗੱਲ ਕੀਤੀ, ਮੈਂ ਓਨੈਸਟਲੀ ਤੁਹਾਨੂੰ ਕਹਿ ਸਕਦੀ ਹਾਂ ਮੇਰੀ ਮੈਂਟਲ ਹੈਲਥ ਰੀਅਲੀ ਸਫਰਡ। ਐਂਡ ਉਹ ਵੀ ਟਾਈਮ ਸੀਗਾ ਮੈਂ ਸੋਚਦੀ ਹੁੰਦੀ ਸੀ ਵੀ ਜ਼ਿੰਦਗੀ ਦਾ ਕੀ ਫਾਇਦਾ ਆ। ਮੈਂ ਡਰਦੀ ਸੀਗੀ। ਤੁਸੀਂ ਇਮੈਜਿਨ ਕਰ ਸਕਦੇ 90s ਵਿੱਚ ਸੀਗਾ ਤਾਂ ਮੈਂ ਇਹ ਵੀ ਸੁਣਿਆ ਸੀਗਾ ਕਈ ਵਾਰੀ ਵੀ ਤੁਸੀਂ ਇੱਕ ਦੀਆਂ ਤੁਸੀਂ ਦੋ ਬਣ ਕੇ ਆ ਗਈਆਂ, ਤੇ ਇਹ ਬੰਦੇ ਤੇ ਬਹੁਤ ਅਸਰ ਪੈਂਦਾ ਨਾ। ਤੁਸੀਂ already down ਹੁੰਦੇ ਆ, ਤੁਹਾਡੀ life is already challenging, and I felt like I was labelled within the community, and ਮੈਂ honestly ਤੁਹਾਨੂੰ ਕਹਿ ਸਕਦੀ ਮੇਰਾ ਜੀਅ ਨਹੀਂ ਕਰਦਾ ਹੁੰਦਾ ਸੀਗਾ ਬਾਹਰ ਜਾਣ ਨੂੰ। ਮੈਂ ਇਹ ਵੀ genuinely feel ਕੀਤਾ ਵੀ ਮੈਂ ਆਪਣੀ ਫੈਮਿਲੀ ਨੂੰ embarrass ਕੀਤਾ, ਪਰ ਇਹ ਮੇਰੀ ਫੀਲਿੰਗ ਸੀਗੀ, ਪਰ ਇਹ ਅਸਲ ਨਹੀਂ ਸੀਗੀ। ਮੈਂ ਇਹ ਕਹੂੰਗੀ ਮੇਰੇ ਫੈਮਿਲੀ ਮੇਰੇ ਦਾਦਕੇ ਹਨ, ਮੇਰੇ ਨਾਨਕੇ, ਉਹਨੇ ਮੇਰੀ ਪੂਰੀ ਸਪੋਰਟ ਦਿੱਤੀ। ਤਾਂ ਉਹਨੇ ਮੈਨੂੰ ਇੱਦਾਂ ਵੀ ਕਿਹਾ ਵੀ ਕੋਈ ਫਰਕ ਨਹੀਂ, ਤੇਰੀ ਬੇਟੀ ਛੋਟੀ, ਅਸੀਂ ਤੇਰੀ ਹੈਲਪ ਕਰਾਂਗੇ, ਤੂੰ ਆਪਣੇ ਵਾਸਤੇ ਹੁਣ ਕੋਈ ਕੰਮ ਟੋਲ ਜਿਹੜਾ ਤੂੰ ਬਾਹਰ ਨਿਕਲ ਕੇ ਤੇਰਾ ਮਨ ਵੀ ਹੁਦਰੇ ਪਊਗਾ। So I applied for a job in retail, that's what I knew, and ਮੈਨੂੰ job ਮਿਲ ਗਈ Devlin's, and ਉਸ time ਤੇ ਵੀ I think ਚਲੋ ਮੇਰੇ ਘੰਟੇ ਤਾਂ ਬਹੁਤ ਲੰਬੇ ਸੀਗੇ ਹਨਾ। ਮੈਂ ਸਵੇਰੇ ਜਾਣਾ, ਤੁਹਾਨੂੰ ਪਤਾ ਸ਼ੋਪਸ ਕਾਫੀ ਲੇਟ ਖੋਲ੍ਹਦੀਆਂ, ਹੁਣ ਤਾਂ ਉਦੋਂ ਵੀ ਲੇਟ ਖੋਲ੍ਹਦੀਆਂ, and there were long hours, and ਛੋਟਾ ਜਿਹਾ ਬੱਚਾ ਛੱਡ ਕੇ ਜਾਣਾ ਬਹੁਤ ਔਖਾ ਸੀਗਾ। ਪਰ ਮੈਨੂੰ ਇੰਨੀ ਤਸੱਲੀ ਸੀਗੀ ਤਾਂ ਮੇਰਾ ਪਰਿਵਾਰ ਪਿੱਛੇ ਹੈਗਾ ਆ, ਮੇਰੇ ਮਮ ਸੀਗੇ, ਮੇਰਾ ਬ੍ਰਦਰ, ਮੇਰੀ ਭਰਜਾਈ ਜਿਨ੍ਹਾਂ ਦੇ ਨਾਲ ਮੈਂ ਰਹਿੰਦੀ ਸੀਗੀ, ਉਹਨੇ ਬਹੁਤ ਅੱਛੇ ਢੰਗ ਨਾਲ ਸਫੀਨਾ ਨਾਲ ਬਹੁਤ ਪਿਆਰ ਨਾਲ ਉਹਨੂੰ ਰੱਖਿਆ। ਤਾਂ ਮੈਨੂੰ ਇਸ ਗੱਲੋਂ ਮੈਨੂੰ ਕੋਈ ਫਿਕਰ ਨਹੀਂ ਸੀਗਾ। ਭੈਣ ਜੀ ਦੁੱਖ ਤਾਂ ਬਹੁਤ ਲੱਗਦਾ ਹਨਾ, ਤੁਸੀਂ ਤਾਂ ਆਲਰੇਡੀ ਜਿਹੜੀ ਤੁਹਾਡੀ ਮੈਂਟਲ ਹੈਲਥ ਆਲਰੇਡੀ ਸਟਰਗਲ ਕਰਦੀ ਆ, ਤਾਂ ਜਦੋਂ ਤੁਸੀਂ ਇਹ ਗੱਲਾਂ ਤੁਸੀਂ ਸੁਣਦੇ ਬੰਦਾ ਹੋਰ ਵੀ ਡੋਲ ਜਾਂਦਾ ਹੈ ਹਨਾ। ਪਰ ਮੇਰੇ ਪਰਿਵਾਰ ਨੇ ਮੈਨੂੰ ਇਹ ਗੱਲ ਕਹੀ ਸੀਗੀ ਵੀ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਆ ਹਨਾ। ਮੈਨੂੰ ਚੇਤਾ ਮੇਰੇ ਨਾਨਾ ਜੀ ਨੇ ਮੈਨੂੰ ਇਹ ਗੱਲ ਕਹੀ ਸੀਗੀ, ਉਹ ਕਹਿੰਦੇ ਪੁੱਤ ਇਹ ਗੱਲਾਂ ਹੁੰਦੀਆਂ ਰਹਿੰਦੀਆਂ, ਤੂੰ ਇਹ ਆਪਣੇ ਮਨ ਚੋਂ ਇਹ ਗੱਲ ਤੂੰ ਕੱਢ ਦੇ, ਤਾਂ ਅਸੀਂ ਹੈਗੇ ਤੇਰੇ ਲਈ, ਅਸੀਂ ਤੇਰੀ ਸਪੋਰਟ ਕਰਨ ਨੂੰ ਹੈਗੇ ਆ। ਤੂੰ ਨਾ ਜੋ ਤੂੰ ਕਰਨਾ, ਜੇ ਤੂੰ ਹੋਰ ਪੜ੍ਹਨਾ ਆ, ਜੇ ਤੂੰ ਕੰਮ ਕਰਨਾ, ਅਸੀਂ ਤੇਰੀ ਪੂਰੀ ਸਪੋਰਟ ਕਰਾਂਗੇ। ਐਂਡ ਆਈ ਥਿੰਕ ਜਦੋਂ ਹਨਾ ਆਪਾਂ ਸਹਾਰੇ ਦੀ ਗੱਲ ਕਰਦੇ ਹਾਂ, ਇੱਕ ਪਾਸੇ ਮੇਰੀ ਮੁੜ ਕੇ ਮੇਰੀ ਜਿੱਦਾਂ ਸਪੋਜ਼ ਜਿਹੜੀ ਮੇਰੀ ਰੂਹ ਸੀਗੀ ਮੁੜ ਕੇ ਪਾਠ ਨੂੰ ਵੀ ਹੋ ਗਈ, ਤਾਂ ਮੈਂ ਜ਼ਰੂਰ ਮੈਂ ਨਿਤਨੇਮ ਦਾ ਪਾਠ ਕਰਨਾ। ਤਾਂ ਦੂਸਰੇ ਪਾਸੇ ਜਿਹੜਾ ਪਿਆਰ ਸੀ, ਜਿਹੜਾ ਸਹਾਰਾ ਸੀਗਾ, ਉਹ ਜਿਹੜੇ ਔਖੇ ਦਿਨ ਸੀਗੇ ਉਹ ਫਿਰ ਬੰਦੇ ਦੇ ਥੋੜੇ ਜਿਹੇ ਸਖਾਲੇ ਹੋ ਜਾਂਦੇ। ਹਾਂਜੀ, ਤਾਂ ਆਪਾਂ ਕਈ ਵਾਰੀ ਜਿੱਦਾਂ ਆਪਾਂ ਕਹਿੰਦੇ ਨੈਰੇਟਿਵ 'ਚ ਆਪਾਂ ਇੰਨੇ
ਜਦੋਂ ਕੋਈ ਕਿਸੇ ਦੀ ਕੋਈ ਗੱਲ ਸੁਣੀ ਤੇ ਆਪਾਂ ਜਿੱਦਾਂ ਸ਼ੇਅਰ ਹੁੰਦੇ ਆ ਜਿਹੜੇ ਉਂਗਲੀ ਕਰਕੇ ਫਿਰ ਫਲਾਣੇ ਦੀ ਆਹ ਹੋਈ ਗੱਲ ਆ, ਫਲਾਣੇ ਦਾ ਵਿਆਹ ਟੁੱਟ ਗਿਆ ਵੇ, ਏਦਾਂ ਘਰ ਆ ਗਏ ਵਾਪਸ। ਪਰ ਆਪਾਂ ਇਹ ਜਿੱਦਾਂ ਕੌਮ ਹੁੰਦੇ ਹੋਏ ਆਪਾਂ ਇਹ ਨਹੀਂ ਸੋਚਦੇ ਵੀ ਪਤਾ ਨਹੀਂ ਕਿੱਦਾਂ ਉਸ ਘਰ ਕਿੱਦਾਂ ਉਹ ਬੀਤਦੇ ਹੋ ਗਏ ਉਹਨਾਂ ਦੀ ਲਾਈਫ ਬਈ ਜਿਹੜਾ ਇੰਨਾ ਦੁੱਖ ਲੱਗ ਕੇ ਵੀ ਉਹ ਵਾਪਸ ਆਏ ਹੋ ਗਏ, ਜਾਂ ਮੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਵੀ ਮੈਨੂੰ ਨਹੀਂ ਪਤਾ ਵੀ ਉਹਨਾਂ ਦੇ ਕਿੱਦਾਂ ਮੈਂਟਲ ਸਟੇਟ ਹੋ ਸਕਦਾ ਆ। But I think Benji, as a community, we're very quick to judge one another, and perhaps Benji, what we need to do is just show more kindness to one another when these things happen. Absolutely, Benji. I think everything that you've just said resonates with me. I think difficult times ਆਪਾਂ ਨੂੰ ਸਾਰਿਆਂ ਨੂੰ ਪਤਾ ਇਹ ਸਾਰਿਆਂ ਦੀ ਜ਼ਿੰਦਗੀ ਚ ਆਉਣੇ ਆ ਹਨਾ, ਕਿਸੇ ਦੀ ਜ਼ਿੰਦਗੀ ਨਹੀਂ ਕਹਿੰਦੇ ਲੰਘਦੀ ਵਿਦਆਊਟ ਕਹਿੰਦੇ ups and downs ਹਨਾ। ਤਾਂ ਜਿੱਦਾਂ ਤੁਸੀਂ ਕਹਿੰਦੇ ਆ ਜਦੋਂ ਬੰਦੇ ਤੇ ਔਖਾ ਟਾਈਮ ਆਉਂਦਾ, ਜੇ if we can show some kindness and we can show some love and support to that person, ਚਲੋ ਉਹ ਬੰਦਾ ਦੁਖੀ ਤਾਂ ਹੈਗਾ, but with that support ਉਹ ਬੰਦਾ, ਮੈਂ ਆਪਣੀ ਗੱਲ ਕਰਦੀ ਹਾਂ, with that love and support ਬੰਦਾ ਫਿਰ ਵੀ you can put one foot in front of the other and you can progress in your life. And I think family is one thing, but even the community, if your community can rally around you and support you in your hour of need, I think that's absolutely crucial. ਹੁਣ ਜਿੱਦਾਂ ਮੈਂ ਤੁਹਾਨੂੰ ਕਿਹਾ ਹਨਾ, ਚਲੋ ਮੇਰੇ ਮਮ ਸੀਗੇ, ਮੇਰੇ ਬ੍ਰਦਰ ਸੀਗੇ, ਮੇਰੀ ਭਾਬੀ ਸੀਗੀ, ਮੈਂ ਉਹਨਾਂ ਦਾ ਕੀ ਤਾਂ ਮੈਂ ਦੇ ਨਹੀਂ ਸਕਦੀ ਹਨਾ। ਪਰ ਜਿੱਦਾਂ ਮੇਰਾ ਚਾਚਾ ਚਾਚੀ ਸੀਗੀ, ਮੈਂ ਕਦੀ ਨਹੀਂ ਮੈਂ ਚੇਤਾ ਭੁਲਾਉਂਗੀ ਸਫੀਨਾ ਜਦੋਂ ਸਕੂਲ ਸ਼ੁਰੂ ਕੀਤਾ, ਉਹਨੇ ਮੈਨੂੰ ਪਤਾ ਕੀ ਕਹਿਣਾ, ਉਹਨੇ ਕਹਿਣਾ ਬੇਟਾ ਤੂੰ ਨਹੀਂ ਲੇਟ ਹੋਣਾ ਕੰਮ ਲਈ, ਤੂੰ ਸਫੀਨਾ ਨੂੰ ਸਾਡੇ ਕੋਲ ਛੱਡ ਜਾ, ਅਸੀਂ ਸ਼ੌਪ ਲੇਟ ਖੋਲਵਾਂਗੇ ਪਰ ਤੂੰ ਜਾ ਆਪਣੇ ਟਾਈਮ ਨਾਲ। ਸੋ ਮੈਨੂੰ ਪਤਾ when I look back on my life ਜਿਹੜੇ ਔਖੇ ਟਾਈਮ ਸੀਗੇ, I will never forget ਜਿਹਨੇ ਮੈਨੂੰ ਸਹਾਰਾ ਦਿੱਤਾ। ਚਲੋ ਮੈਂ ਡੈਬਨਿੰਸ ਉਦੋਂ ਫਿਰ ਮੈਂ ਕੰਮ ਕਰਨ ਲੱਗ ਪਈ, ਤਾਂ ਮੇਰੀ ਇੱਕ ਫਰੈਂਡ ਸੀਗੀ, ਉਹ ਕਿਤੇ ਮੇਰੀ ਮਮ ਨੂੰ ਮਿਲੇ ਤਾਂ ਮਮ ਨੇ ਉਹਨਾਂ ਨੂੰ ਦੱਸਿਆ ਵੀ ਇੱਦਾਂ ਵੀ ਜਸਵਿੰਦਰ ਹਨਾ ਵੀ ਸਾਡੇ ਕੋਲ ਆ। ਤਾਂ ਉਹਨੇ ਕੀ ਕੀਤਾ, ਉਹਨੇ ਮੈਨੂੰ ਟੋਲ ਲਿਆ ਵੀ ਕਿੱਥੇ ਕੰਮ ਕਰਦੀ ਆ। And I remember ਮੈਂ ਸ਼ੌਪ ਫਲੋਰ ਤੇ ਸੀਗੀ, ਤਾਂ ਜਦੋਂ ਉਹਨੇ ਮੇਰਾ ਨਾਂ ਲਿਆ ਮੈਂ ਕਾਫੀ ਸ਼ੌਕਡ ਹੋ ਗਈ। ਇੱਕ ਮੈਂ ਐਂਬੈਰਸਡ ਵੀ ਸੀਗੀ, ਤਾਂ ਮੈਂ ਸ਼ੌਕਡ ਵੀ ਹੋ ਗਈ ਵੀ ਇਹਨੂੰ ਹੁਣ ਪਤਾ ਲੱਗ ਗਿਆ ਵੀ ਜਸਵਿੰਦਰ ਹਨਾ ਵੀ ਮੁੜ ਕੇ ਆ ਗਈ ਆ ਤੇ ਇੱਥੇ ਕੰਮ ਕਰਦੀ ਆ। ਅੱਛਾ, ਉਹਨੇ ਬਾਹਲੀ ਗੱਲ ਨਹੀਂ ਮੇਰੇ ਕੋਲ ਕੀਤੀ, ਨਾ ਉਹਨੇ ਕੋਈ ਮੈਨੂੰ ਕੁਐਸਚਨ ਪੁੱਛਿਆ, ਉਹਨੇ ਮੈਨੂੰ ਇੰਨੀ ਗੱਲ ਕਹੀ, ਉਹ ਕਹਿੰਦੇ ਜਸਵਿੰਦਰ ਕਹਿੰਦੇ ਜਿੱਥੇ ਮੈਂ ਕੰਮ ਕਰਦੀ ਹਾਂ ਕਸਟਮਸ ਲਈ, ਉੱਥੇ ਵੇਕੈਂਸੀਜ਼ ਆਏ ਆ, ਤਾਂ ਮੈਂ ਚਾਹੁੰਦੀ ਹਾਂ ਵੀ ਤੁਸੀਂ ਉੱਥੇ ਅਪਲਾਈ ਕਰੋ ਹਨਾ। ਤਾਂ ਭੈਣ ਜੀ ਮੇਰਾ ਮਨ ਨੂੰ ਉਸ ਵੇਲੇ I was still vulnerable, ਤਾਂ ਮੈਂ ਉਹਨਾਂ ਦਾ ਸ਼ੁਕਰਾਨਾ ਕਰਕੇ ਮੈਂ ਕਿਹਾ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰਾ ਸੋਚਿਆ, ਬਟ ਮੈਂ ਰੈਡੀ ਨਹੀਂ ਹੈਗੀ ਟੂ ਟੇਕ ਦੈਟ ਸਟੈਪ। ਅੱਛਾ ਜੀ, ਉਹ ਚਲੇ ਗਏ। ਪਰ I think 3 ਮਹੀਨੇ ਬਾਅਦ ਉਹ ਫਿਰ ਵਾਪਸ ਆ ਗਏ। ਐਂਡ ਉਦੋਂ ਨਹੀਂ ਮੈਨੂੰ ਕਿਹਾ ਹੁਣ ਨਹੀਂ ਮੈਂ ਤੇਰੇ ਤੋਂ ਜਵਾਬ ਲੈਣਾ, ਮੈਂ ਫੋਨ ਨਾਲ ਲੈ ਕੇ ਆਈ ਹਾਂ, ਤੇਰੀ ਕਿਸਮਤ ਤੇਰੇ ਨਾਲ ਆ, ਤੂੰ ਫਿਲ ਇਨ ਕਰ ਦੇ, ਬਾਕੀ ਜੇ ਪ੍ਰਮਾਤਮਾ ਤੇਰੇ ਕਿਸਮਤ 'ਚ ਆ, ਬਾਬਾ ਜੀ ਨੇ ਤੈਨੂੰ ਇਹ ਜੋਬ ਦਵਾ ਦੇਣੀ ਆ। ਭੈਣ ਜੀ ਆਪਾਂ ਸਹਾਰੇ ਦੀ ਗੱਲ ਕਰਦੇ ਹਾਂ ਨਾ, ਉਹ ਜਿਹੜੀ ਮੇਰੀ ਦੋਸਤ ਆ ਨਾ ਇਨ ਮਾਈ ਲਾਈਫ, ਮੈਨੂੰ 2 ਤਰ੍ਹਾਂ ਦਾ ਸਹਾਰਾ ਉਹਨੇ ਦਿੱਤਾ, both emotionally but also professionally, because ਆਪਾਂ ਜੇ ਹਨਾ ਆਪਾਂ the word opportunity ਆਪਾਂ use ਕਰੀਏ ਹਨਾ, ਜੇ ਹਨਾ ਉਹ ਨਾ ਮੇਰਾ ਸੋਚਦੇ, she never gave me that opportunity, ਮੈਂ honestly ਤੁਹਾਨੂੰ ਕਹਿੰਦੀ ਹਾਂ I would not be where I am today. ਮੈਂ ਪਰਮਾਤਮਾ ਨੇ ਉਹਨਾਂ ਸੀਗਾ ਉਸ ਰੂਪ ਦੇ ਵਿੱਚ ਤੁਹਾਨੂੰ ਜਿਹੜਾ ਖੱਲਾ ਸ਼ੇਰੀ ਤੁਹਾਡੀ ਫਰੈਂਡ ਨੇ ਤੁਹਾਨੂੰ ਦਿੱਤੀ ਜਾਂ ਸਪੋਰਟ ਕੀਤਾ ਉਸ ਮੌਕੇ ਦੇ ਵਿੱਚ, ਉਹਨੇ ਨਾਲੇ ਤੁਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਹੀਂ, ਤਾਂ ਉਹ ਫਿਰ ਵਾਪਸ ਆ ਗਈ। ਉਹ ਵੀ ਚੰਗੀ ਫਰੈਂਡ ਹੀ ਸੀ ਭੈਣ ਜੀ। ਬਿਲਕੁਲ ਭੈਣ ਜੀ, ਜਿੱਦਾਂ ਤੁਸੀਂ ਕਹਿੰਦੇ ਆਪਾਂ ਕਹਿੰਦੇ ਨਾ, ਮੈਂ ਸੁਣਿਆ ਵੀ ਰੱਬ ਦੇ ਕਈ ਰੂਪ ਹੁੰਦੇ ਆ ਹਨਾ, ਮੈਂ ਜ਼ਰੂਰ ਬਲੀਵ ਕਰਦੀ ਹਾਂ ਉਹ ਉਹਨਾਂ ਨੂੰ ਭੇਜਿਆ ਸੀਗਾ ਮੇਰੇ ਵਾਸਤੇ ਹਨਾ। ਤਾਂ ਅੱਛਾ ਚਲੋ ਮੈਂ ਸਕਸੈਸਫੁਲ ਹੋ ਗਈ, ਤਾਂ ਮੈਂ ਉੱਥੇ ਜੋਬ ਸ਼ੁਰੂ ਕਰ ਲਈ।
with customs ਤਾਂ ਭੈਣ ਜੀ ਈਵਨ ਜਿਹੜੀ ਐਜੂਕੇਸ਼ਨ ਸੀਗੀ ਹੈ ਨਾ ਉਹਨੇ ਵੀ ਮੈਨੂੰ ਓਪਰਚੁਨਿਟੀ ਦਿੱਤੀ। ਉਹ ਕਹਿੰਦੇ ਜੇ ਤੂੰ ਗਾਹਾਂ ਪੜ੍ਹਾਈ ਕਰਨੀ ਅਸੀਂ ਫੁੱਲ ਸਪੋਂਸਰਸ਼ਿਪ ਕਰਾਂਗੇ ਹੈ ਨਾ। ਤਾਂ ਮੈਂ ਪਹਿਲਾਂ ਡਰਦੀ ਸੀਗੀ, ਮੈਂ ਕਹਿਣਾ ਮੈਂ ਕੰਮ ਕਿੱਦਾਂ ਕਰਨਾ ਤੇ ਮੈਂ ਪੜ੍ਹਨਾ ਕਿੱਦਾਂ ਆ ਤੇ ਮੇਰੀ ਬੇਟੀ ਵੀ ਸਕੂਲੇ ਆ ਹੈ ਨਾ, ਤੁਸੀਂ ਸਾਰਾ ਕੁਛ ਸੋਚਦੇ ਆ। ਪਰ ਮੇਰੇ ਪਰਿਵਾਰ ਨਾਲ ਜਦ ਮੈਂ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਜਸਵਿੰਦਰ ਹੋਰ ਕੀ ਚਾਹੀਦਾ, ਜੇ ਉਹ ਤੈਨੂੰ ਸਪੋਂਸਰ ਕਰਦੇ ਤੈਨੂੰ ਓਪਰਚੁਨਿਟੀ ਦਿੰਦੇ ਆ ਹੈ ਨਾ ਐਜੂਕੇਸ਼ਨ ਦੀ ਐਡਵਾਂਸ ਕਰਨ ਨੂੰ ਹੈ ਨਾ, ਤੈਨੂੰ ਕਰਨੀ ਚਾਹੀਦੀ। ਅੱਛਾ ਜੀ ਮੈਂ ਕੀਤੀ and I was successful। ਤਾਂ I was in my 40s when I did the postgrad and then it helped excel my career and ਤੁਸੀਂ ਪਹਿਲਾਂ mention ਕੀਤਾ and I truly believe my education and Babi di Mirna, the reason why I hold a senior position within the Crown Prosecution today is down to all the support and everything that I had around me in my early life is through the education and wanting to achieve that. But nothing, you can't do anything without God's grace, and I truly do believe that. And also I think ਮੈਂ ਜਦੋਂ ਗਾਂ ਪੜ੍ਹਾਈ ਕੀਤੀ ਉਹ ਵੀ ਮੈਂ ਤਾਂ ਕਰ ਸਕਦੀ ਸੀ ਕਿ ਕਰਕੇ ਮੇਰੇ ਘਰ ਦੇ ਸੀਗੇ ਸਫੀਨਾ ਨੂੰ ਸਾਂਭਣ ਨੂੰ ਹੈ ਨਾ, ਉਹ ਕਹਿੰਦੇ ਕੋਈ ਫਿਕਰ ਨਹੀਂ ਕਰਨਾ, ਅਸੀਂ ਹੈਗੇ ਆ। ਤਾਂ ਇਹੀ ਮੈਂ ਗਾਂ ਸਿੱਖਿਆ ਮੈਂ ਆਪਣੀ ਬੇਟੀ ਨੂੰ ਦਿੱਤੀ ਆ। ਮੈਂ ਹਮੇਸ਼ਾ ਉਹਨੂੰ ਕਿਹਾ ਤੂੰ ਹੈ ਨਾ ਬੀ ਦ ਬੈਸਟ ਦੈਟ ਯੂ ਕੈਨ ਹੈ ਨਾ, ਵੀ ਜਿੰਨੀ ਵੀ ਤੂੰ ਐਜੂਕੇਸ਼ਨ ਵਿੱਚ ਐਡਵਾਂਸ ਤੂੰ ਕਰ ਸਕਦੀ ਆ ਇਹਦੇ ਥਰੂ ਤੈਨੂੰ ਤੇਰੀ ਇੰਡੀਪੈਂਡੈਂਸ ਮਿਲਣੀ ਆ ਐਂਡ ਉਸ ਬੰਦਾ ਗਾਂ ਅੱਗੇ ਨੂੰ ਤੁਸੀਂ ਪ੍ਰੋਗਰੈਸ ਕਰ ਸਕਦੇ ਆ। ਤਾਂ ਜੇ ਹੈ ਨਾ ਮੈਂ ਹੁਣ ਉਹ 27 ਸਾਲ ਦੀ ਆ ਤਾਂ ਕਈ ਵਾਰੀ ਮੇਰੇ ਨਾਲ ਗੱਲ ਕਰਦੀ ਹੁੰਦੀ ਆ ਤਾਂ ਉਹ ਕਹਿੰਦੀ ਹੁੰਦੀ ਮੰਮ ਜਦੋਂ ਹੈ ਨਾ ਮੈਂ ਛੋਟੀ ਸੀਗੀ ਕਹਿੰਦੀ ਮੈਂ ਫੀਲ ਕਰਦੀ ਹੁੰਦੀ ਸੀਗੀ ਵੀ ਮੈਂ ਲੈਸ ਵਰਦੀ ਆ ਬਿਕੋਜ਼ ਮੈਂ ਡਾਟਰ ਹੈਗੀ ਆ of a single parent। ਉਹ ਫੀਲ ਕਰਦੀ ਸੀਗੀ ਵੀ she was less worthy than those in ਜਿੱਦਾਂ ਆਪਾਂ ਕਹਿ ਦਿੰਦੇ ਆ normal families। so I suppose that ਇਹਦਾ ਮਤਲਬ ਹੋਊਗਾ ਵੀ ਜਿਨ੍ਹਾਂ ਦੇ ਮਾਂ-ਬਾਪ ਆ। ਪਰ ਮੈਂ ਇਹ ਗੱਲ ਕਹੂੰਗੀ ਮੈਂ ਬਹੁਤ ਪ੍ਰਾਊਡ ਆ ਬਿਕੋਜ਼ ਮੇਰੀ ਲੜਕੀ ਨੇ ਜੋ ਮੈਂ ਕਿਹਾ ਸੀਗਾ ਉਹਨੇ ਆਪਣੇ ਵੱਲੋਂ ਬਹੁਤ ਤਰੱਕੀ ਕੀਤੀ ਵੀ ਮੈਂ ਹਾਂ ਮਮ ਮੈਂ ਪੜ੍ਹਾਈ ਨਾ ਮੈਂ ਅੱਗੇ ਮੈਂ ਜਾਣਾ ਆ। ਤਾਂ ਜਦੋਂ ਉਹਨੇ ਮਾਸਟਰਸ ਪਾਸ ਕੀਤੀ ਵਿਦ ਫਸਟ ਕਲਾਸ ਆਨਰਸ ਐਂਡ ਜਿਹੜੀ ਉਹਨੇ ਡਿਗਰੀ ਕੀਤੀ ਸੀਗੀ it was on the franchise of women in India। so ਇਹ ਚੰਡੀਗੜ੍ਹ ਵੀ ਜਾ ਕੇ ਕਈ ਮਹੀਨੇ ਇਹ ਪੜ੍ਹਨ ਗਈ ਸੀਗੀ। I think ਇਹਨੂੰ ਆਪ ਵੀ ਇਹਨੇ ਦੇਖਿਆ actually there are other people society which who are in a worse position than I would ever have imagined and ਆਪਾਂ underprivileged ਬੱਚਿਆਂ ਦੀ ਆਪਾਂ ਗੱਲ ਕਰਦੇ ਇਹ ਆਪ ਆਪਣੇ ਅੱਖੀਂ ਇਹ ਦੇਖਿਆ ਤਾਂ ਫਿਰ ਇਹਨੂੰ ਵੀ ਪਤਾ ਲੱਗ ਗਿਆ ਵੀ ਜਿਹੜੀਆਂ ਤੰਗੀਆਂ ਆ ਨਾ ਉਹ ਬਹੁਤ ਡਿਫਰੈਂਟ ਤਰ੍ਹਾਂ ਦੀਆਂ and people experience difficulties in life for different reasons। ਪਰ ਭੈਣ ਜੀ ਮੈਂ ਬਹੁਤ proud ਹੋ ਕੇ ਕਹਿੰਦੀ ਹਾਂ just in the recent months just gone Safina qualified as a chartered accountant and that's with one of the big 4 firms in the world। so as a mother ਜਿਹੜੀ ਸਾਡੀ personal journey ਸੀਗੀ ਹੈ ਨਾ I'm incredibly proud। Benji, ਇਸ ਟਾਈਮ ਦੇ ਵਿੱਚ how did all of this impact your ਜਿੱਦਾਂ ਤੁਹਾਡੀ mental health ਤੁਹਾਡਾ physical health ਤਾਂ spiritually ਤਾਂ ਬੱਚੀ ਤੇ ਕੀ ਅਸਰ ਪਿਆ ਸੀ ਜਾਂ ਜਿੱਦਾਂ ਤੁਹਾਡੇ ਤੇ ਨਾਲੇ ਤੁਹਾਡੀ ਮੰਮੀ ਤੇ ਇਹ ਸਾਰੀਆਂ ਗੱਲਾਂ ਨਾਲੇ? ਭੈਣ ਜੀ ਉਹ ਜਿੱਦਾਂ ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਉਹ ਵੀ ਟਾਈਮ ਸੀਗਾ ਪਤਾ ਕੀ ਮੇਰਾ there were days when I didn't want to get out of bed, there were days when I didn't want to do anything। but naturally ਉਹ ਜਿਹੜੇ ਤੁਹਾਡਾ ਪਰਿਵਾਰ ਆ ਉਹਨਾਂ ਤੇ ਵੀ ਅਸਰ ਪੈਂਦਾ ਹੈ ਨਾ, ਉਹ ਵੀ ਕੰਸਰਨਡ ਹੁੰਦੇ ਆ ਇਹਦਾ ਮਨ ਡੋਲਦਾ ਆ ਹੈ ਨਾ। ਪਰ ਮੈਂ ਇਹ ਕਹੂੰਗੀ even though my first generation born ਹੈ ਨਾ in this country in my family I'm very fortunate ਜਿਹੜੀ ਮੇਰੇ ਪਰਿਵਾਰ ਵਿੱਚ ਜਿਹੜਾ ਸਾਨੂੰ ਸਿੱਖੀ ਦਾ ਦੱਸਿਆ ਜਿਹੜਾ ਸਾਨੂੰ ਅਸੀਂ ਪਾਠ ਸੁਣਦੇ ਸੀਗੇ ਬਿਕਾਜ਼ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਪਾਠ ਸੁਣਦੇ ਸੀਗੇ ਤਾਂ ਮੈਂ ਟਰੂਥਲੀ ਉਹਨੇ ਮੈਨੂੰ ਬਹੁਤ
ਸਹਾਰਾ ਦਿੱਤਾ, ਜਿਹੜਾ ਤੁਸੀਂ ਕਹਿੰਦੇ ਆ ਜਿਹੜਾ ਔਖਾ ਟਾਈਮ ਸੀਗਾ। ਐਂਡ ਜਦੋਂ ਮੇਰਾ ਮਨ ਡੋਲਦਾ ਸੀਗਾ, ਕਈ ਵਾਰੀ ਜੇ ਮੈਂ ਕੰਮ ਤੇ ਵੀ ਜਾਂਦੀ ਹੁੰਦੀ ਸੀ, ਕਈ ਵਾਰੀ ਮੇਰਾ ਮਨ ਡੋਲ ਜਾਣਾ, ਮੈਂ ਬਸ ਆਪਣਾ ਮੈਂ ਨਿਤਨੇਮ ਕਰਨ ਲੱਗ ਪੈਂਦੀ ਹੁੰਦੀ ਸੀਗੀ। ਬਾਬਾ ਜੀ ਤੁਸੀਂ ਮੈਨੂੰ ਇਹ ਸ਼ਕਤੀ ਦੇਵੋ ਵੀ ਇਹ ਜਿਹੜਾ ਜਿੱਦਾਂ ਮੈਂ ਜਿਹੜੀ ਮੇਰੀ ਫੀਲਿੰਗ ਹੈ ਨਾ ਇਹ ਪਾਸ ਹੋ ਜਾਵੇ ਐਂਡ I can continue। ਐਂਡ I think ਜਿਹੜਾ ਇਹ ਪਾਰਟ ਦਾ it goes back to my childhood। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ, ਅਸੀਂ ਬਹੁਤ ਛੋਟੇ ਸੀਗੇ ਜਦੋਂ ਅਸੀਂ ਸਾਡੇ ਬਾਬਾ ਜੀ ਨਾਲ ਸਾਡਾ ਬੈਡਰੂਮ ਸੀਗਾ, ਮੈਂ ਤੇ ਮੇਰੀ ਸਿਸਟਰ ਅਸੀਂ ਬੰਕ ਬੈੱਡਾਂ ਤੇ ਸੌਂਦੇ ਹੁੰਦੇ ਸੀਗੇ। ਉਹ ਆਪਣੀ ਡਬਲ ਬੈੱਡ ਤੇ, ਪਰ ਉਹਨੇ ਕਦੀ ਨਹੀਂ ਸਾਨੂੰ ਸੌਣ ਦਿੰਦੇ ਹੁੰਦੇ ਸੀਗੇ। ਉਹਨੇ ਕਹਿਣਾ ਪਹਿਲਾਂ ਆਪਣਾ ਪਾਠ ਕਰੋ। ਐਂਡ I think ਜਿਹੜਾ ਗਾਹਾਂ ਜਾ ਕੇ ਫਿਰ ਮੇਰੇ ਮੰਮ ਨੇ ਵੀ ਉਹਨਾਂ ਦੀ ਜਿਹੜਾ ਉਹਨਾਂ ਦਾ ਬਾਣੀ ਨਾਲ ਇੰਨਾ ਉਹ ਜੁੜੇ ਹੋ ਆ ਹੁਣ, ਹੈ ਨਾ। I think ਉਹ ਤੋਂ ਮੈਂ ਇੰਸਪੀਰੇਸ਼ਨ ਲਈ ਵੀ ਜਿਹੜਾ ਮੇਰੇ ਮੰਮ ਸੀਗੇ ਉਹ ਆਪਣੇ ਔਖੇ ਟਾਈਮ ਉਹਨੇ ਕਿੱਦਾਂ ਨਿਭਾਇਆ। ਉਹਨੇ ਬਾਬੇ ਦੇ ਲੜ ਲੱਗ ਗਏ ਤਾਂ ਉਹਨੇ ਆਪਣਾ ਪਾਠ ਪੂਜਾ ਦੇ ਥਰੂ ਉਹਨੇ ਆਪਣਾ ਮਨ ਨੂੰ ਸ਼ਾਂਤੀ ਲਿਆਂਦੀ। ਐਂਡ I think that ਜਿਹੜਾ ਪਾਠ ਆ which gives you that spirituality, and ਜਿਹੜਾ ਤੁਹਾਡੇ ਮੇਰਾ ਫੈਮਿਲੀ ਦਾ ਪਿਆਰ ਸੀਗਾ, I genuinely believe that's what got me through those difficult times। and ਤੁਸੀਂ ਮੇਰੇ ਮਮ ਇੱਦਾਂ ਇਕੱਲੇ ਨਹੀਂ ਸੀਗੇ, ਸਾਡੇ ਹੋਰ ਵੀ I would say I have a lot of strong women in my family, aside from my mum। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਮੇਰੀ ਨਾਨੀ, ਮੇਰੀ ਚਾਚੀ, ਮੇਰੀਆਂ ਭੈਣਾਂ, they always had my back, and always there to pick me up and on those down days and say, we're with you, you can do this। And like I said before, never forgetting my mum's journey। I think that really inspired me through watching her progress through the strength of prayer। I think helped me forge ahead even on those days, Benji, when I just wanted to give up। And Benji, I think ਆਪਾਂ mental health ਦੀ ਗੱਲ ਕਰਦੇ ਹਾਂ ਨਾ, and I think ਇਹ ਜਿਹੜੀ conversation is happening more and more across all societies, ਹੈ ਨਾ। But I think ਜਿਹੜੀ mental health ਹੈ ਨਾ, it's not always given the same recognition as or importance as physical health। But I think there is becoming an increasing awareness that mental health is absolutely crucial, है ना, अपनी physical well-being ਲਈ। And just to, I suppose, finish my personal story, I did remarry। I'm very fortunate to have my husband Reboot in my life। He's always very supportive in anything that I want to do। ਮੈਨੂੰ ਹਮੇਸ਼ਾ ਮੈਂ ਉਹਨਾਂ ਨੂੰ ਜਦੋਂ ਦੱਸਿਆ ਮੈਂ ਪ੍ਰੋਗਰਾਮ ਕਰਨਾ, and he goes, good, you should do it। and ਮੈਂ ਉਹਨਾਂ ਨੂੰ ਕਿਹਾ I feel anxious talking about my personal journey। ਉਹ ਕਹਿੰਦੇ Jasbinder, if you share your personal story, there may be somebody out there who can resonate with you। And I think that's important to get that support। And also aside ਮੇਰਾ ਹੁਣ ਮੇਰੀ family, ਮੇਰਾ ਸਹੁਰਿਆਂ ਦਾ ਟੱਬਰ ਆ ਸਾਰੇ, everybody is very supportive। and I think when you have that around you, I think even in your darkest times, even in the challenging times in your life, I think anybody can progress as long as you've got that sahara together with your spirituality and your faith। And I would reiterate your husband's words, which are there will be Sangat out there who will be able to relate to your journey, your story, and Benji, I hope your bravery just to show them that that there is light at the end of the tunnel, there is a support network, and there is Maharaj da Lar। ਆਪਾਂ ਕੁਛ ਨਹੀਂ ਕਰ ਸਕਦੇ ਉਹਨਾਂ ਤੋਂ ਬਗੈਰ, ਉਹਦੇ ਤਸੱਲੀ ਚਾਹੀਦੀ ਆ, ਮੇਰ ਦਾ ਹੱਥ ਰੱਖੇ ਸਿਰ ਤੇ। ਹਾਂਜੀ, ਤਾਂ ਆਪਾਂ ਜਿੱਦਾਂ ਤੁਸੀਂ ਭੈਣ ਜੀ ਕਿਹਾ ਵੀ ਤੁਸੀਂ ਉਲਝਣਾਂ ਆਈਆਂ, ਕਈ ਸੈਟਬੈਕ ਤੁਹਾਨੂੰ ਆਏ, ਪਰ ਤੁਸੀਂ ਇੱਕ ਪੈਰ ਦੂਜੇ ਪੈਰ ਦੇ ਮੋਹਰੇ ਰੱਖ ਕੇ ਅੱਗੇ ਤੁਰੇ ਗਏ ਮਹਾਰਾਜ ਦਾ ਸਹਾਰੇ ਦੇ ਨਾਲ। Punjab, on behalf of the Sangat and Reboot Punjab, thank you for sharing, being so brave and sharing your story। And I'm touched
that you're so brave to come onto the show and tell us. You know, our viewers, our Sangat will be just sort of in awe of you. And Benji, ਜਿੱਦਾਂ ਤੁਸੀਂ ਕਿਹਾ ਵੀ, you know, education is such a gift, and Benji, with your spirituality and your education, you know, you've achieved great things. So thank you, Benji. Thank you, Benji. So, Sangat ji, ਆਪਾਂ ਜਸਵਿੰਦਰ ਭੈਣ ਜੀ ਦੀ ਸਟੋਰੀ ਸੁਣੀ ਹੈ ਤਾਂ ਮੈਨੂੰ ਵੀ ਬੜਾ ਮਹਿਸੂਸ ਹੋਇਆ, ਤਾਂ ਦਿਲ ਦੁਖਿਆ, ਤਾਂ ਤੁਹਾਡਾ ਵੀ ਬੜਾ ਦਿਲ ਦੁਖਿਆ ਹੋਊਗਾ ਸੁਣ ਕੇ ਵੀ ਕਿੱਦਾਂ ਭੈਣ ਜੀ ਨੇ ਆਪਣੀਆਂ ਲਾਈਫ ਦੇ ਵਿੱਚ ਜਿੱਦਾਂ ਔਚੜਾਂ ਆਈਆਂ, ਪਰ ਭੈਣ ਜੀ ਮਹਾਰਾਜ ਦੇ ਨਾਲ, ਉਹਦੀ ਨਿਗਾਹ ਦੇ ਨਾਲ ਇੱਕ ਪੈਰ ਦੂਜੇ ਪੈਰ ਦੇ ਮੋਹਰੇ ਰੱਖ ਕੇ ਅੱਗੇ ਤੁਰੀ ਗਈ। ਤੇ ਭੈਣ ਜੀ ਤੇ ਉਹਦਾ ਆਪਾਂ ਸੋਚਦੇ ਵੀ ਦਿਲ ਬੜਾ ਦੁਖਿਆ ਹੋਊਗਾ, but ਭੈਣ ਜੀ stayed in ਚੜ੍ਹਦੀ ਕਲਾ. She has strong belief in Guru, and ਗੁਰੂ ਦਾ ਲਾਡ ਨਹੀਂ ਉਹਨੇ ਛੱਡਿਆ. So, you know, we are sort of humbled to have Benji on the show. So, a question from Paramjit Benji, hearing about Jasbinder Benji's story, please ਤੁਸੀਂ ਸਾਰੇ ਵਾਲੇ ਆਪਣੇ thoughts share ਕਰੋ ਸੰਗਤ ਦੇ ਨਾਲ about why it's so important for women to be educated. Kaur, you know, without fail, why is it so important for women to be educated, Benji? Benji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਜਸਵਿੰਦਰ ਭੈਣ ਜੀ ਉਹਨਾਂ ਦੀ ਲਾਈਫ ਦੀ ਸਟੋਰੀ ਸੁਣ ਕੇ ਮੈਂ ਉਦਾਸ ਵੀ ਹੋਈ ਹਾਂ, ਪਰ ਨਾਲ ਦੀ ਨਾਲ ਮੈਨੂੰ ਇਹ ਵੀ ਮਹਿਸੂਸ ਹੋ ਰਿਹਾ ਕਿ ਜਿਸ ਤਾਕਤ ਦੇ ਨਾਲ, ਜਿਸ ਹਿੰਮਤ ਦੇ ਨਾਲ ਇਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਨਾ, ਔਰ ਜੋ ਇਹਨਾਂ ਦੇ ਨਾਲ ਹੋ ਰਿਹਾ ਸੀ, ਜਿੱਦਾਂ ਦਾ ਵੀ ਮਾਹੌਲ ਸੀ, whatever her circumstances ਸੀਗੇ ਨਾ, ਉਸ ਦੇ ਵਿੱਚੋਂ ਇਹ ਬਾਹਰ ਆਏ ਹੈ ਨਾ। ਮੈਂ ਐਪਰੀਸ਼ੀਏਟ ਕਰਨਾ ਚਾਹੁੰਦੀ ਹੈਗੀ ਹਾਂ, ਮੈਂ ਇਹਨਾਂ ਦੀ ਹਿੰਮਤ ਦੀ ਦਾਤ ਦਿੰਦੀ ਹੈਗੀ ਹਾਂ। ਇਹਨਾਂ ਨੇ ਦੁਬਾਰਾ ਆਪਣੇ ਆਪ ਨੂੰ ਖੜੇ ਹੋਣ ਦੀ ਸਹਾਇਤਾ ਮਿਲੀ ਇਹਨਾਂ ਨੂੰ। She got an opportunity to start again, Benji, and ਨਾਲ ਦੀ ਨਾਲ ਉਹਨਾਂ ਲਈ ਵੀ ਪ੍ਰੇਰਨਾ ਬਣੇ, a motivation for others। ਭੈਣ ਜੀ ਉਹਨਾਂ ਨੇ ਆਪਣੀ ਸ਼ੇਅਰ ਕੀਤੀ ਹੈਗੀ ਆ, ਇਹਨਾਂ ਨੇ ਆਪਣੀ ਸਟੋਰੀ ਕਿੱਦਾਂ ਇਹ ਮੁੜ ਕੇ ਘਰ ਆਏ ਵਾਪਸ, ਐਜ਼ ਅ ਸਿੰਗਲ ਮਦਰ। ਕਿੰਨਾ ਡਿਫਿਕਲਟ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਸਿੰਗਲ ਪੇਰੈਂਟ ਲਈ, ਪਰ ਇਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ, ਇਹਨਾਂ ਨੇ ਪੂਰਾ ਵਿਸ਼ਵਾਸ ਰੱਖਿਆ ਆਪਣੇ ਪਰਮਾਤਮਾ ਦੇ ਵਿੱਚ। ਮੈਂ ਪੂਰਾ ਭੈਣ ਜੀ ਵਿਸ਼ਵਾਸ ਕਰਦੀ ਹੈਗੀ ਆ ਕਿ ਆਪਣੇ ਅੰਦਰ ਸਾਰਿਆਂ ਦੇ ਵਿੱਚ ਰੱਬ ਵਸਦਾ ਹੈਗਾ। ਤੁਸੀਂ ਵੀ ਗੱਲ ਕੀਤੀ ਸੀ ਪਹਿਲਾਂ, ਭੈਣ ਜੀ ਉਹਨਾਂ ਨੇ ਵੀ ਕੀਤੀ ਹੈਗੀ ਆ ਕਿ ਰੱਬ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਨਾ ਉਹ ਕਿਸੇ ਨੂੰ ਭੇਜ ਦਿੰਦੇ ਹੈਗੇ ਆ ਉਹਨਾਂ ਦੀ ਸਪੋਰਟ ਕਰਨ ਵਾਸਤੇ। ਤਾਂ ਭੈਣ ਜੀ ਉਹਨਾਂ ਨੇ ਦੱਸਿਆ ਆਪਣੀ ਫਰੈਂਡ ਬਾਰੇ ਹੈ ਨਾ, ਉਹ ਇਹਨਾਂ ਦਾ ਸਹਾਰਾ ਬਣੇ, ਇਨਕਲੂਡਿੰਗ ਇਹਨਾਂ ਦੀ ਫੈਮਿਲੀ ਦੇ ਨਾਲ, ਤੇ ਇਹਨਾਂ ਨੂੰ ਉਹ ਓਪਰਚੁਨਿਟੀ ਮਿਲੀ, ਇਹਨਾਂ ਨੂੰ ਉਹ ਡਾਇਰੈਕਸ਼ਨ ਮਿਲਿਆ। ਉਸ ਡਾਇਰੈਕਸ਼ਨ ਦੇ ਨਾਲ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਇਹਨਾਂ ਨੇ ਪ੍ਰੋਗਰੈਸ ਹੋਈ ਆਪਣੇ ਕੈਰੀਅਰ ਦੇ ਵਿੱਚ। ਇਹਨਾਂ ਨੇ ਦੱਸਿਆ ਕਿੱਦਾਂ 40 ਸਾਲ ਦੇ ਸੀਗੇ ਜਦੋਂ ਇਹਨਾਂ ਨੇ ਮਾਸਟਰਸ ਅਚੀਵ ਕੀਤੀ ਆ। ਇਟਸ ਅ great achievement, Benji, and it's all due credit to Benji। and Benji ਨਾਲ ਏਦਾਂ ਹੀ ਸਿਮਿਲਰਲੀ ਹੈ ਨਾ ਭੈਣ ਜੀ ਉਹਨਾਂ ਨੇ ਜਿੱਦਾਂ ਦੱਸਿਆ ਹੈਗਾ ਹੈ, ਕਲਗੀਧਰ ਟਰੱਸਟ ਵੀ ਇਹ ਓਪਰਚੁਨਿਟੀ ਦਿੰਦੀਆਂ ਹੈਗੇ ਆ ਬੱਚੀਆਂ ਨੂੰ, ਕੁੜੀਆਂ ਨੂੰ ਪੰਜਾਬ ਦੇ ਵਿੱਚ ਜਿਹੜੀਆਂ ਪਿੰਡਾਂ ਦੇ ਵਿੱਚ ਹੈਗੀਆਂ ਆ। ਜਿੱਦਾਂ ਭੈਣ ਜੀ ਇਹਨਾਂ ਨੂੰ ਓਪਰਚੁਨਿਟੀ ਇਹਨਾਂ ਦੇ ਫਰੈਂਡ ਦੇ ਥਰੂ ਮਿਲੀ, ਗਾਹਾਂ ਇਹਨਾਂ ਦੀ ਆਰਗੇਨਾਈਜੇਸ਼ਨ ਦੇ ਥਰੂ ਮਿਲੀ ਫੰਡ ਵਾਸਤੇ। ਇਹ ਸਿਨੈਰੀਓ ਕਲਗੀਧਰ ਟਰੱਸਟ ਟ੍ਰੇਨਰ ਟੀਚਰ ਪ੍ਰੋਗਰਾਮ, ਇਹ ਇਨੀਸ਼ੀਏਟਿਵ ਜਿਹੜੀ ਹੈਗੀ ਆ ਬੱਚੀਆਂ ਨੂੰ ਕਹਿੰਦੇ ਹੈਗੇ ਆ, ਜਿਹੜੀ ਇਨੀਸ਼ੀਏਟਿਵ ਹੈਗੇ ਆ, ਆਓ ਬੱਚਿਓ ਪੜ੍ਹੋ ਆ ਕੇ ਟ੍ਰੇਨਰ ਟੀਚਰ ਪ੍ਰੋਗਰਾਮ ਤੇ ਆਵੋ, ਆਪਣੀ ਲਾਈਫ ਚੇਂਜ ਕਰੋ, ਆਪਣਾ ਜੀਵਨ ਬਦਲੋ। ਇਟਸ ਅ ਵੈਰੀ ਸਿਮਿਲਰ ਸਿਚੁਏਸ਼ਨ। ਤੇ ਇਹ ਭੈਣ ਜੀ ਆਪਾਂ ਜਿਹੜਾ ਇਨੀਸ਼ੀਏਟਿਵਸ ਹੈਗੀਆਂ ਆ, ਇਹ ਆਪਾਂ ਤਾਂ ਅਚੀਵ ਕਰ ਸਕਦੇ ਹੈਗੇ ਆ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਇਹ ਜਿਹੜੀ ਸੇਵਾ ਇੰਟਰੋਡਿਊਸ ਕੀਤੀ ਹੈਗੀ ਆ, ਆਪਣੀ ਜਿਹੜੀ ਕਮਿਊਨਿਟੀ ਬੈਂਕ ਹੈਗੀ ਆ, ਜਿਹੜਾ ਆਪਣਾ 10ਵਾਂ ਹਿੱਸਾ ਆਪਣੇ ਕਿਰਤ ਦੇ ਵਿੱਚੋਂ, ਆਪਣੇ ਦਸਵੰਧ ਦੇ ਵਿੱਚੋਂ, ਇਹ 'ਚ ਬਹੁਤ ਸ਼ਕਤੀ ਹੈਗੀ ਆ। ਇਹ ਕਿਸੇ ਦੀ ਲਾਈਫ ਚੇਂਜ ਕਰ ਸਕਦਾ ਹੈਗਾ ਆ। ਸਿਰਫ 10ਵਾਂ ਹਿੱਸਾ ਆਪਣਾ ਨੂੰ ਦੇਣਾ ਪੈਂਦਾ, just from that we can change someone's life, Benji। and Benji ਆਪਾਂ ਹਮੇਸ਼ਾ ਟ੍ਰੇਨਰ ਟੀਚਰ ਪ੍ਰੋਗਰਾਮ ਦੀ ਗੱਲ ਕਰਦੇ ਹੈਗੇ ਆ। ਮੈਂ ਮਾੜਾ ਜਿਹੀ ਜਾਣਕਾਰੀ ਕਰਨਾ ਚਾਹੁੰਦੀ ਹੈਗੀ ਆ, ਜਿਹੜਾ ਵਿਧਵਾ ਦਾ ਆਸ਼ਰਮ ਹੈਗਾ ਆ, ਅਨਾਥ ਬੱਚਿਆਂ ਦਾ ਵੀ
ओल्ड एज होम हैगा आ, हॉस्पिटल भी हैगा। ਇਹ ਜਿਹੜੀ ਸਾਰੀਆਂ ਸੇਵਾਵਾਂ ਆ ਇਹ ਸੰਗਤ ਦੇ ਸਪੋਰਟ ਦੇ ਨਾਲ ਇਹ ਅਚੀਵ ਹੁੰਦੀਆਂ ਹੈਗੀਆਂ ਆ। ਭੈਣ ਜੀ ਤਾਂ ਆਪਾਂ ਕਈ ਸੰਗਤ ਨੂੰ ਜਿੱਦਾਂ ਪਤਾ ਨਹੀਂ ਹੈਗਾ ਵੀ ਕਿੰਨਾ ਵੱਡਾ ਸਹਾਰਾ ਕਲਗੀਧਰ ਟਰਸਟ ਹੈ ਪੰਜਾਬ ਦੇ ਨਾਲੇ ਪਿੰਡਾਂ ਦੇ ਲਾਗੇ ਛਾਗੇ। ਜਿੱਦਾਂ ਆਪਾਂ ਬੱਚਿਆਂ ਦੀ ਗੱਲ ਕਰਦੇ ਭੈਣ ਜੀ, ਜਦੋਂ ਸਾਨੂੰ ਖਬਰਾਂ ਆਉਂਦੀਆਂ ਆ ਵੀ ਡਸਟਬਿਨ ਵਿੱਚੋਂ ਛੋਟੀ ਜਿਹੀ ਕੁੜੀ ਕੱਢੀ, ਮਨ ਕਿੰਨਾ ਅਰਦਾਸ ਹੁੰਦਾ ਸੁਣ ਕੇ ਬਈ ਬੱਚੇ ਦੀ ਦਾਤ ਕਿਸੇ ਨੂੰ ਦਿੱਤੀ ਹੈਗੀ ਆ ਤਾਂ ਉਹ ਬੱਚੇ ਨੂੰ ਡਸਟਬਿਨ ਚੋਂ ਕਿਸੇ ਨੇ ਕੱਢਿਆ। ਬਹੁਤ ਮਨ ਅਪਸੈਟ ਹੁੰਦਾ। ਆਪਾਂ ਸੁਣੀ ਦੀਆਂ ਆਪਾਂ ਨੂੰ ਪਤਾ ਹੈਗਾ ਕੀ ਕੁਛ ਹੋ ਰਿਹਾ ਹੈਗਾ ਆ, ਇਸ ਕਰਕੇ ਬਹੁਤ ਇੰਪੋਰਟੈਂਟ ਹੈਗਾ ਕਿ ਆਪਾਂ ਸਪੋਰਟ ਕਰੀਏ। ਭੈਣ ਜੀ ਕਈ ਵਾਰੀ ਸਪੋਰਟ ਬੱਚਿਆਂ ਨੂੰ ਆਪਾਂ ਕਰਦੇ ਦੀ ਹੈਗੀ ਆ ਪਰ ਰਿਨਿਊ ਨਹੀਂ ਕਰ ਹੁੰਦੀ ਹੈਗੀ ਕੋਈ ਕਿਸੇ ਨਾ ਕਿਸੇ ਕਾਰਨ। ਪਰ ਜਿਹੜੀ ਟਰਸਟ ਹੈਗੀ ਉਹ ਬੱਚਿਆਂ ਨੂੰ ਵਾਪਸ ਨਹੀਂ ਮੁੜ ਕੇ ਭੇਜਦੇ ਹੈਗੇ। ਉਹਨਾਂ ਦੀ ਰਿਸਪੌਂਸਿਬਿਲਿਟੀ ਲੈ ਲੈਂਦੇ, ਟੀਚਰਾਂ ਦੀ ਰਿਸਪੌਂਸਿਬਿਲਿਟੀ ਲਈ ਹੁੰਦੀ ਹੈਗੀ ਆ। ਉਹਨਾਂ ਨੂੰ ਕਿਤੇ ਨਾ ਕਿਤੇ ਉਹ ਦਸਵੰਧ ਉਹਨਾਂ ਨੂੰ ਡੋਨੇਸ਼ਨਸ ਲੈਣਾ ਪੈਂਦਾ। ਜਦੋਂ ਨਹੀਂ ਉਹਨਾਂ ਨੂੰ ਡੋਨੇਸ਼ਨਸ ਮਿਲਦੇ ਹੈਗੇ ਆ ਉਹਨਾਂ ਨੂੰ ਬੈਂਕ ਤੋਂ ਲੋਨ ਲੈਣਾ ਪੈਂਦਾ ਹੁੰਦਾ। ਇਹ ਮੈਨੂੰ ਪਤਾ ਨਹੀਂ ਸੀ, ਇਹ ਵੀ ਮੈਨੂੰ ਥੋੜਾ ਚਿਰ ਹੀ ਹੋਇਆ ਪਤਾ ਲੱਗੇ ਨੂੰ, ਤਾਂ ਕਰਕੇ ਮੈਂ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਤੁਹਾਨੂੰ ਵੀ ਤਾਂ ਸੰਗਤ ਨੂੰ ਵੀ ਜਾਣਕਾਰੀ ਹੋ ਜਾਵੇ ਕਿ ਕਿਉਂ ਇਹ ਵਾਈ ਕਿ ਕਿੰਨਾ ਕਾਤੇ ਇੰਪੋਰਟੈਂਟ ਹੈਗਾ ਆ ਕਿ ਆਪਾਂ ਜਿੰਨਾ ਵੀ ਸਪੋਰਟ ਕਰ ਸਕਦੇ ਹੈਗੇ ਆਪਾਂ ਕਰੀਏ ਪਲੀਜ਼। ਹਾਂਜੀ ਭੈਣ ਜੀ, ਜਿੱਦਾਂ ਗੁਰੂ ਦਾ ਹੁਕਮ ਹੈਗਾ ਆ ਵੀ ਜਿੱਦਾਂ ਅਸੀਂ ਨਾਮ ਜਪੋ ਕੀਰਤ ਕਰੋ ਤਾਂ ਵੰਡ ਕੇ ਛਕੋ, ਸਾਡੇ ਕੋਲ ਆਪ ਇਹ ਪੁੰਨ ਕਰ ਨਹੀਂ ਹੁੰਦਾ। ਪਰ ਐਕਸ਼ਨ ਸਮਾਜ ਦੇ ਨਾਲ ਜਿੱਦਾਂ ਆਪਾਂ ਦਸਵੰਧ ਦੇ ਕੇ ਕਲਗੀਧਰ ਟਰਸਟ ਨੂੰ, ਤਾਂ ਉਹ ਇੰਨਾ ਹੀ ਵੱਡੀ ਸੇਵਾ ਕਰ ਰਹੇ ਹੈਗੇ ਪੰਜਾਬ ਦੇ ਵਿੱਚ। ਬੱਚਿਆਂ ਨੂੰ ਐਜੂਕੇਸ਼ਨ ਜਿਹੜਾ ਗਿਆਨ ਦੇਣਾ, ਉਹਨਾਂ ਦੀ ਲਾਈਫ ਜਿੱਦਾਂ ਤੁਸੀਂ ਭੈਣ ਜੀ ਦੱਸਿਆ ਵੀ ਜੀਵਨ ਉਹਨਾਂ ਦਾ ਪੂਰਾ ਬਦਲ ਹੋ ਜਾਣਾ ਆ। ਕਰਕੇ ਇਹ ਨਹੀਂ ਵੀ ਆਪਾਂ ਉਹਨਾਂ ਨੂੰ ਆਪਾਂ ਇਹ ਜਿੱਦਾਂ ਓਪਰਚੁਨਿਟੀ ਹੈਗੀ ਆ, ਇੱਕ ਕਿਸਮ ਦਾ ਮੌਕਾ ਵੀ ਜਿੱਦਾਂ ਉਹ ਆਪਣੇ ਆਪ ਦੇ ਕੁਛ ਬਣ ਸਕਦੇ ਹੈਗੇ ਆ। ਤਾਂ ਖਾਸ ਕਰਕੇ ਬੱਚਿਆਂ ਨੂੰ ਇਹ ਤਾਂ ਬਹੁਤ ਵੱਡੀ ਚੀਜ਼ ਹੈ ਵਿੱਦਿਆ ਦੇਣ ਵਾਸਤੇ। ਬਹੁਤ ਭੈਣ ਜੀ, ਬਹੁਤ ਭੈਣ ਜੀ ਉਹਨਾਂ ਨੇ ਹੁਣੀ ਆਪਾਂ ਨੂੰ ਐਗਜ਼ਾਮਪਲ ਦਿੱਤਾ ਹੈਗਾ ਆ। ਇਹਨਾਂ ਨੇ ਐਜੂਕੇਸ਼ਨ ਕਰਕੇ ਕਿੰਨਾ ਇੰਪੋਰਟੈਂਟ ਆ ਐਜੂਕੇਸ਼ਨ, ਇਸ ਕਰਕੇ ਇਹਨਾਂ ਨੇ ਐਗਜ਼ਾਮਪਲ ਦਿੱਤਾ ਹੈਗਾ ਆਪਾਂ ਨੂੰ। ਇਹ ਹੁਣ ਜਿੱਥੇ ਕੰਮ ਕਰ ਰਹੇ ਹੈਗੇ ਸੀਨੀਅਰ ਪੋਲਿਸੀ ਐਡਵਾਈਜ਼ਰ ਹੈਗੇ ਆ ਕ੍ਰਾਈਮ ਪ੍ਰੋਸੀਕਿਊਸ਼ਨ ਸਰਵਿਸ ਦੇ ਵਿੱਚ, ਇਹਨਾਂ ਨੇ ਹੁਣ ਦੱਸਿਆ ਕਿ ਭਾਵੇਂ ਲੇਟ ਏਜ ਵਿੱਚ ਕੀਤਾ ਆ ਪੜ੍ਹਾਈ ਕਰਨਾ, ਜਦੋਂ ਇਟ ਇਜ਼ ਨੋ ਏਜ ਲਿਮਿਟ। ਪਰ ਇਹ ਜ਼ਰੂਰੀ ਹੈਗਾ ਕਿ ਯੰਗ ਏਜ ਤੋਂ ਆਪਾਂ ਨੂੰ ਜ਼ਰੂਰੀ ਹੈਗਾ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈਗਾ ਆ। ਪਰ ਭੈਣ ਜੀ ਮੈਂ ਆਪਣੀ ਅੱਖੀਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਹੈਗਾ ਇਟਰਨਲ ਯੂਨੀਵਰਸਿਟੀ ਬੋੜੂ ਸਾਹਿਬ ਵਿੱਚ ਜਦੋਂ ਮੈਂ ਉੱਥੇ ਕੈਂਪ ਤੇ ਗਈ ਸੀਗੀ, ਮੈਂ ਇੰਟਰੈਕਟ ਕੀਤਾ ਸੀਗਾ ਬੱਚੀਆਂ ਦੇ ਨਾਲ ਜਿਹੜੀਆਂ ਟੀਚਰ ਟ੍ਰੇਨਿੰਗ ਪ੍ਰੋਗਰਾਮ ਤੇ ਸ਼ਾਮਿਲ ਹੋਈਆਂ ਸੀਗੀਆਂ। ਨਾਲੇ ਭੈਣ ਜੀ ਜਦੋਂ ਆਪਾਂ ਆਪਣੀਆਂ ਬੱਚੀਆਂ ਨੂੰ ਨਾ ਐਜੂਕੇਟ ਕਰਦੇ ਹੈਗੇ ਆ, ਆਪਾਂ ਕਿੰਨੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਐਜੂਕੇਟ ਕਰਦੇ ਹੈਗੇ ਆ, ਕਿੰਨੇ ਘਰ ਆਪਾਂ ਸਵਾਰਨੇ ਹੈਗੇ ਆ। ਹਜੇ ਇੰਡੀਆ ਦੇ ਵਿੱਚ ਇਹ ਸੋਚ ਨਹੀਂ ਹੈਗੀ ਕਈ ਥਾਵਾਂ ਤੇ, ਜਿਹੜੀ ਪਿਛਲੀ ਸੋਚਣੀ ਸੀਗੀ ਕਿ ਆਪਾਂ ਕੁੜੀਆਂ ਨੂੰ ਨਹੀਂ ਪੜ੍ਹਾਉਣਾ ਹੈਗਾ। ਜੇ ਆਪਾਂ ਆਪਣੀਆਂ ਬੱਚੀਆਂ ਨੂੰ ਪੜ੍ਹਾਵਾਂਗੇ ਤਾਂ ਐਜੂਕੇਟ ਕਰਾਂਗੇ ਤਾਂ ਹੀ ਆਪਾਂ ਮਾਈਂਡ ਸੈਟ ਚੇਂਜ ਕਰਾਂਗੇ, ਨਹੀਂ ਤਾਂ ਆਪਾਂ ਚੇਂਜ ਨਹੀਂ ਕਰ ਸਕਦੇ ਹੈਗੇ। ਜੇ ਹੁਣ ਆਪਾਂ ਪਿਛਲੇ ਸਦੀਆਂ 'ਚ ਜਾਈਏ, ਆਪਣੀਆਂ ਸਿੱਖ ਮਾਤਾਵਾਂ ਸੀਗੀਆਂ, ਮਾਤਾ ਕੀਵੀ ਜੀ ਹੁਣੀ, ਮਾਤਾ ਗੁਜਰ ਕੌਰ ਜੀ ਹੁਣੀ, ਮਾਤਾ ਸਾਹਿਬ ਕੌਰ ਜੀ ਹੁਣੀ। ਹੁਣ ਇਸ ਟਾਈਮ ਤੇ ਆਪਣੇ ਕੋਲ ਕੋਈ ਸਿੱਖ ਔਰਤ ਨਹੀਂ ਹੈਗੀ ਜਿਹੜੀ ਇਸ ਲੈਵਲ ਤੇ ਹੈਗੀ। ਜੇ ਆਪਾਂ ਉਹਨਾਂ ਨੂੰ ਐਜੂਕੇਟ ਕਰਾਂਗੇ ਤਾਂ ਹੀ ਆਪਾਂ ਆਪਣੇ ਫਿਊਚਰ ਲੀਡਰਸ ਕ੍ਰੀਏਟ ਕਰਾਂਗੇ। ਹਾਂਜੀ ਭੈਣ ਜੀ ਬਿਲਕੁਲ, ਐਂਡ ਵੀ ਨੀਡ ਦੋਜ਼ ਰੋਲ ਮਾਡਲਸ ਇਨ ਪੰਜਾਬ। ਭੈਣ ਜੀ ਸਾਡਾ the way life ਆਪਾਂ ਬੱਚਿਆਂ ਨੂੰ ਐਜੂਕੇਸ਼ਨ ਥਾਣੀ ਵਿੱਦਿਆ ਗਿਆਨ ਦੇ ਕੇ ਤਾਂ spirituality ਦੇ ਨਾਲ we can change the face of Punjab। ਭੈਣ ਜੀ ਜਿੱਦਾਂ ਤੁਸੀਂ ਦੱਸਦੇ ਆ ਤਾਂ ਹੀ ਗਰੀਬੀ ਉੱਥੇ ਟੁੱਟ ਸਕਦੀ ਹੈ। ਹਾਂਜੀ, ਤਾਂ ਭੈਣ ਜੀ ਗੁਰੂ ਨਾਨਕ ਦੇਵ ਜੀ ਹੁਣੀ ਬਹੁਤ ਅੱਛੇ ਤਰੀਕੇ ਦੇ ਨਾਲ ਦੱਸਦੇ ਹੈਗੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗ 473 ਤੇ ਬਹੁਤ ਵਧੀਆ ਸਮਝਾਉਂਦੇ ਹੈਗੇ ਆਪਾਂ ਨੂੰ। ਪਰ ਬਾਕੀ ਭੈਣ ਜੀ ਮੇਰੇ ਮੁਤਾਬਕ ਹਨਾ ਕਿਸੇ ਦੀ ਲਾਈਫ ਦੇ ਵਿੱਚ ਜੇ ਆਪਾਂ ਐਜੂਕੇਸ਼ਨ ਆਪਣੇ ਡੋਨੇਸ਼ਨ ਦੇ ਨਾਲ ਦੇਈਏ, ਇਸ ਤੋਂ ਵਧੀਆ ਕੋਈ ਹੋਰ ਕੋਈ ਮੈਨੂੰ ਨਹੀਂ ਲੱਗਦਾ ਕੋਈ ਵੱਡਾ ਭਲਾ ਹੋ ਸਕਦਾ ਹੈਗਾ ਆ। ਹਾਂਜੀ ਭੈਣ ਜੀ। ਸੋ ਦਲਵਿੰਦਰ ਭੈਣ ਜੀ, ਤੁਸੀਂ
Jasbinder Benji ਦੀ ਕਹਾਣੀ ਸੁਣੀ ਤਾਂ Sangat ji, please share your thoughts. Why, Benji, is it so important for us to educate our girls in Punjab, Benji? Waheguru Ji Ka Khalsa, Waheguru Ji Ki Fateh. Hanji Benji, I just wanted to say thank you to Jasbinder Benji. What an amazing, inspiring, motivational story. And as you said, Benji, you know, educating women is so important. And as Jasbinder Benji has told us about her story, how important it is for a woman to be educated. You know, it gives a woman a sense of confidence, strength, ability to move forward in life, ability to open doors, to look after her family. But more importantly, which Jasbinder Benji has talked to us about today, it's about teaching children that education is important and that they're following the footsteps. If they see their mother educated, then the children will want to become educated. And that is very key, Benji, to everything. As we've talked about, we've got these amazing Sikh role models in our history, like Benji said, Mata Givaji, you know, who was one of the first women to work outside of the family unit, which showed us that women can do that and still actively have family roles at home. And then we've got my Babu, who was really courageous, really strong, and, you know, went into the battlefield. And again, it is up to us now to look after our sisters in India and help them to become educated. Something really crucial as well that Jasbinder Benji mentioned was about mental health. So there may be women in India or young girls who are in a situation within their family and they're feeling really like not motivated. They're in a family situation where they wish that they could become educated, and that may be affecting their mental health as well. So they may be feeling depressed, anxious, like, what is my life? What's the meaning of my life? And, you know, that's really important. With the Train the Teacher program, we can help another sister, another daughter, someone's daughter, you know, become educated, to feel happy again in her life, to feel that there are opportunities in the world, and to not feel, you know, so disappointed with her life. So that is really important, Benji. That's a really important message to send across, is that we could be helping to save somebody's life as well. So Train the Teacher program, Benji, as we've said, it's a program for 3 years, and it's teaching women to become teachers, and it's a very honourable program where it's even linked to Cambridge University. So it's an amazing program where women become highly educated. It's £360 a year, and you can sponsor a teacher through the website www.educatetosave.com. And when you go on this site, Benji, you'll be able to see, you know, different, you know, it doesn't show their pictures, but you'll be able to see the women that are looking to become educated. And it's very, very easy to donate. So I would say to the Sangat, please have a look at this website and you'll be able to see how easy it is. But not only that, Benji, it's about our daswand as well. It's the cost of £1 a day, the cost of a coffee, and, you know, you could be contributing to saving somebody's life, breaking cycles in India of women not being educated, and there's so much we can do, Benji. And all it is £1 a day. So I would urge the Sangat, please have a look at this website. Please have a look at the Train the Teacher program, and please help to break these cycles in India, so we can help our sisters become strong, educated Sikh women that we have seen in our Sikh history, so that they can become courageous, become strong, and have opportunities in life. Thank you, Benji. So, Sangat ji, the reason why we talk about Train a Teacher, it's so important. Jidda appa UK de vich, it's the law that a child from sort of 4 to 18 has got to go to school. They have got to, so from 4 to 16 you're in sort of primary and secondary education. Us to baad 18 ਸਾਲਾਂ ਤੱਕ you either have to be in an apprenticeship or doing some employment or training.
our ਜਿਹੜੀਆਂ opportunities are ਸਹੂਲਤਾਂ ਇਹ ਇੰਡੀਆ ਦੇ ਵਿੱਚ ਹੈ ਨਹੀਂ so what we're trying to do through trainer teachers we are wanting to train a teacher one teacher this is a degree level education ਜਿੱਦਾਂ Benji ਨੇ ਦੱਸਿਆ this combined and associated with Cambridge University that's the level of standard of education at the Galgita Trust offers at Burusam through that by training one teacher that teacher can actually train or school 30 children so this is a way as Benji said to by training our teachers, we are expanding our school system across the Punjab. We are giving the gift of education. ਬੱਚੇ ਨੂੰ ਅਸੀਂ ਵਿਗਿਆਨ ਤੇ ਵਿਦਿਆ ਦੇਣਾ ਚਾਹੁੰਦੇ ਹੈਗੇ through the swan. So this is why it's so important. So Jasbinder Benji, listening to your moving story, ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦੀ where does your strength come you know Benji ਤੁਸੀਂ setback after setback ਕੋਈ ਉਲਝਣ ਆਈ ਤਾਂ ਤੁਸੀਂ ਫਿਰ ਵੀ ਅੱਗੇ ਜਾਂਦੇ ਰਹੇ where did your sort of strength come from Jasbinder Benji thank you ਆ ਜਿਹੜਾ ਤੁਸੀਂ ਸਵਾਲ ਕੀਤਾ I think ਆਪਾਂ ਜੋ ਮੈਂ ਵੀ ਗੱਲ ਕੀਤੀ ਜੋ ਤੁਸੀਂ ਵੀ ਹੁਣ ਗੱਲ ਕੀਤੀ I think ਜਿਹੜਾ ਆਪਣਾ ਪਾਠ ਹੈ ਜਿਹੜੇ ਆਪਣੀ ਸ਼ਕਤੀ ਮਿਲਦੀ ਹੈ ਨਾ ਉਹ ਤੋਂ ਤਾਂ ਜਿਹੜਾ ਹੁਣ ਤੁਸੀਂ ਗੱਲਾਂ ਕਰਦੇ opportunity ਦੀ I think ਜੇ ਹੈ ਨਾ ਆਪਾਂ ਕਿਸੇ ਦੀ ਮਦਦ ਹੈ ਨਾ ਕਰ ਸਕਦੇ ਹਾਂ ਤਾਂ ਇਹ ਜਿਹੜੀ help ਹੈ ਜਿਹੜੀ ਲੋੜ ਹੈ that can come at any time in your life ਤੇ ਜੇ ਆਪਾਂ ਕਿਸੇ ਨੂੰ ਏਦਾਂ ਸਹਾਰਾ ਦੇ ਸਕਦੇ ਹਾਂ I think ਜਿਹੜਾ ਬੰਦੇ ਤੇ ਔਖਾ ਟਾਈਮ ਆਉਂਦਾ ਤੇ ਇਹ ਸਭ ਤੇ ਆਉਂਦਾ ਹੈ ਨਾ ਇਹ ਜ਼ਿੰਦਗੀ ਇਹ ਇੱਕੋ ਜਿਹੀ ਨਹੀਂ ਹੈਗੀ ਤਾਂ ਔਖਾ ਟਾਈਮ ਕਿਸੇ ਤੇ ਵੀ ਆ ਸਕਦਾ ਪਰ ਜੇ ਆਪਾਂ ਰਲ ਮਿਲ ਕੇ ਉਹਨਾਂ ਨੂੰ ਸਪੋਰਟ ਦੇ ਸਕਦੇ ਜਿੱਦਾਂ ਹੁਣ ਤੁਸੀਂ ਆ ਬੱਚਿਆਂ ਦੀ ਗੱਲ ਕੀਤੀ ਆ I think I personally have lived that and I ਜਿਹੜਾ ਮੇਰਾ ਔਖਾ ਟਾਈਮ ਸੀਗਾ ਜਿਹੜਾ ਮੇਰੀ spirituality ਸੀਗੀ combined with ਜਿਹੜਾ ਮੈਨੂੰ ਪਿਆਰ ਮੇਰੇ ਪਰਿਵਾਰ ਤੋਂ I think that's what helped me through some of the darkest days and ਜਿੱਦਾਂ ਮੈਂ ਤੁਹਾਨੂੰ ਅੱਗੇ ਕਿਹਾ we talk about inspiration and ਮੈਂ ਦੇਖਿਆ the inspirational people in my life ਜਿਹੜੇ ਸਾਡੇ ਸਿਆਣੇ ਸੀਗੇ and in particular my mum ਜਿਹੜੀ ਮੈਂ ਗੱਲ ਕੀਤੀ ਸੀਗੀ the difficult journey that she endured after my dad and part ਦੇ ਨਾਲ and the support I think the support network around her I think that demonstrates that we can help each other through difficult times and ਜਦੋਂ ਬੰਦਾ ਡੋਲਦਾ we talk about mental health there are professional means where you can seek help but there's lots of other help there and some of that help starts apne ghare at home you can get that we should recognize it and provide that support Benji so Benji the Galgita Trust ਜਿੱਦਾਂ ਤੁਸੀਂ ਸਹਾਰਾ ਕੀਤਾ ਤਾਂ ਜਿੱਦਾਂ ਤੁਹਾਨੂੰ ਆਪਣਾ ਜਿਹੜਾ ਮਹਾਰਾਜ ਦਾ ਲਾੜ ਫੜ ਕੇ ਤਾਂ ਤੁਹਾਡੇ ਸਪੋਰਟ ਮਿਲਿਆ ਸਾਡਾ ਸਪੋਰਟ ਨੈਟਵਰਕ ਜਿੱਦਾਂ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਉਹ ਮਾਵਾਂ ਜਿਹੜੀਆਂ who were so supportive ਤੁਹਾਡੀ ਭਰਜਾਈ ਜਾਂ ਤੁਹਾਡੀਆਂ ਚਾਚੀਆਂ ਐਕਸਟੈਂਡਡ ਫੈਮਿਲੀ ਤੁਹਾਡੇ ਵਾਸਤੇ ਸੀ ਤੇ Benji ਤੁਹਾਡਾ ਬਾਬਾ ਜੀ ਵੀ I'm very moved to hear about that so Benji you had that support network and also you had the opportunity of vidya gyan education that gift that was given to you so Benji the Galgita Trust vision of combining the spirituality Paramatma di lagan the modern scientific education literacy and they believe that that creates these compassionate individuals so by giving them spirituality Benji they will be able to adjust they will be able to deal with the challenges they will know how to deal with them and that whole philosophy of combining spirituality and modern scientific education is implemented throughout the trainer teacher initiative at both Eternal and Kaur University Burusab which delivers women's empowerment through education so Benji ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੀ that your journey has been so challenging Benji and I sort of admire you for being in Chardi Kala and being such an inspiration to the Sangat and to all of us on the Reboot Punjab team so Benji
with it, your challenging story, what would you say to the Sangat ਜਿਹੜੇ ਘਰ ਦੇਖਦੇ ਹੋਗੇ about educating girls, and why is it so important for women to be educated, Benji? I think, Benji, we've all touched upon it, hana, je ਆਪਾਂ ਕਿਸੇ ਨੂੰ opportunity ਦੇ ਸਕਦੇ ਹਾਂ, ਤੁਸੀਂ ਕਿਹਾ ਜਿਹੜੇ western world ਵਿੱਚ most countries in the western world ਜਿਹੜੀ primary education is mandatory, ਹਨਾ, ਬੱਚੇ ਬੇਸ਼ੱਕ ਉਹ ਗਰੀਬ ਬੱਚੇ ਉਹ opportunities ਹੈਗੀਆਂ ਉਸ ਬੱਚਿਆਂ ਲਈ to go through the education system, ਤਾਂ ਕੋਈ ਨਾ ਕੋਈ support ਹੈਗਾ। ਪਰ ਜਿਹੜਾ ਕੰਮ ਜਿਹੜੀ ਟਰਸਟ ਜਿਹੜਾ ਇਹ ਕਲਗੀ ਦਾ ਟਰਸਟ ਹੈ ਜਿਹੜਾ ਇਹ ਕੰਮ ਕਰਦੇ ਆ, in my view, ਜਿੰਨਾ ਕੁ ਮੈਂ ਸਿੱਖਿਆ ਤੁਹਾਡਾ ਪ੍ਰੋਗਰਾਮ ਦੇਖ ਕੇ, but also reading the website, I think it's incredible work that the trust does to support and I think give an opportunity. So ਆਪਾਂ ਜੇ ਕਹੀਏ where ਤੁਸੀਂ ਇੱਕ ਟੀਚਰ ਨੂੰ ਤੁਸੀਂ ਪੜਾਓ to give them the skills, ਤਾਂ ਕਿੰਨੇ ਬੱਚਿਆਂ ਨੂੰ ਗਾਹਾਂ ਉਹ ਗਿਫਟ ਦੇ ਸਕਦੇ ਐਜੂਕੇਸ਼ਨ ਦੀ, and it is a gift, ਹਨਾ। ਆਪਾਂ very privileged ਆ ਜਿਹੜੇ ਆਪਾਂ ਨੂੰ ਐਜੂਕੇਸ਼ਨ me in particular in this country, it is a gift. Because ਜਦੋਂ ਤੁਸੀਂ you look at other parts of the world, it's not there, and I think the trainer program is, I think, I'm absolutely in awe, and I think it's remarkable. ਜਿਹੜਾ ਹੈ ਨਾ education ਕਿਸੇ ਕੋਈ underprivileged ਬੱਚੇ ਨੂੰ ਨਾ ਤੁਸੀਂ ਚਾਂਸ ਦੇ ਸਕਦੇ, and that's ਲੜਕੀਆਂ as well as ਜਿਹੜੇ ਲੜਕੇ ਆ, that come from underprivileged backgrounds, I think is truly remarkable. And Benji ਨੇ ਕਿਹਾ, ਜਦੋਂ ਤੁਸੀਂ ਕਹਿੰਦੇ ਆ it's £1 a day, ਇੱਕ pound, when you put it in that context, I think it really... A cup of coffee, Benji. Absolutely, Benji. I think isn't a cup of coffee more these days, and I think ਜਦੋਂ ਤੁਸੀਂ ਇਹ ਸੁਣਦੇ ਆ, I think for me personally it strikes a chord. But I've kind of read the website, and I encourage other people to do that, because I was really inspired and interested to read that the trust, and it's already been mentioned that the trust is linked to Cambridge University, so it shows the recognition of an elite academic institution in this country. But I was also intrigued to read that one of the founders, Sant Tejasingh, studied at Harvard University in America, and now if you think of academia, there's no better institution than Harvard. So it's awe-inspiring to read that. And also, Benji, I think correct me if I'm wrong, but EXO or Rati School, as part of the trust, and if I recall correctly, 70,000 bacha has already benefited from the education, and that is just amazing. And ਜਦੋਂ ਆਪਾਂ ਸੋਚਦੇ ਹਾਂ ਨਾ ਇਹ ਜਿਹੜੇ ਬੱਚੇ ਆ going through the system, ਗਰੀਬ ਮਾਂ-ਬਾਪ ਸ਼ਾਇਦ ਨਹੀਂ ਹੋਗੇ, ਉਹ ਜਿਹੜੇ ਬੱਚੇ ਆ they get exposed to the harshest realities. ਆਪਾਂ ਨੂੰ ਪਤਾ that those kids often get denied the rights to emotional, physical and social development. So the trust ਉਹਨਾਂ ਨੂੰ opportunity ਦਿੰਦਾ to get an education, to get the skills, ਜਿਹੜਾ ਫਿਰ ਉਹ ਗਾਹਾਂ ਉਹ ਵੀ ਜਿੱਦਾਂ ਉਹ ਤਰੱਕੀ ਕਰ ਸਕਦੇ ਆ, ਹਨਾ। And I think ਮੈਂ ਇਹ ਤਕੀਦ ਕਰੂੰਗੀ ਜਿਹੜੀ ਸੰਗਤ ਸੁਣਦੀ ਹੋਊਗੀ, ਜਿੰਨੀ ਵੀ ਸੇਵਾ ਆਪਾਂ ਦੇ ਸਕਦੇ ਹਨਾ, ਜਿੰਨੀ ਵੀ ਤੁਹਾਤੋਂ ਅਫੋਰਡ ਹੁੰਦੀ, I think ਇਹ ਬਹੁਤ ਇੰਪੋਰਟੈਂਟ ਹੈ ਜੇ ਆਪਾਂ ਕਿਸੇ ਦੀ ਮਦਦ ਆਪਾਂ ਕਰ ਸਕਦੇ ਹਾਂ, ਹਨਾ। ਤੇ ਇਹ ਆਪਣੇ ਬੱਚੇ ਆ, ਇਹ ਆਪਣੀ ਗਾਂ ਦੀ ਫਿਊਚਰ ਜਨਰੇਸ਼ਨਸ ਆ, and if ਆਪਾਂ through ਸੇਵਾ ਟਰਸਟ ਦੇ ਨਾਲ ਜੋ ਆਪਾਂ ਅਫੋਰਡ ਕਰ ਸਕਦੇ ਹਾਂ, ਜੇ ਆਪਾਂ ਕਿਸੇ ਬੱਚੇ ਨੂੰ ਐਜੂਕੇਸ਼ਨ ਦੇ ਥਰੂ ਆਪਾਂ ਉਹਨਾਂ ਨੂੰ ਲਾਈਫ ਓਪਰਚੁਨਿਟੀ ਦੇ ਸਕਦੇ ਹਾਂ, ਹਨਾ। ਮੈਂ ਆਪਣੀ ਸਟੋਰੀ ਤੁਹਾਨੂੰ ਦੱਸੀ, ਐਜੂਕੇਸ਼ਨ afforded me a change in my life. The same I think applies ਇਹਨਾਂ ਬੱਚਿਆਂ ਨੂੰ। ਸੋ ਮੈਂ ਇਹ ਸੇਵਾ ਨੂੰ ਹੱਥ ਜੋੜ ਕੇ ਮੈਂ ਸੰਗਤ ਨੂੰ ਕਹੂੰਗੀ, ਜਿੰਨੀ ਵੀ ਸੇਵਾ ਜਿੰਨੇ ਵੀ ਅਫੋਰਡ ਕਰ ਸਕਦੇ ਦੇ ਸਕਦੇ, ਪਲੀਜ਼ ਤੁਸੀਂ ਹਨਾ ਦਿਓ। ਤਾਂ ਇਹ ਜਿੱਦਾਂ ਆਪਾਂ ਕਿਹਾ, ਆਪਾਂ ਹੋਰ ਵੀ ਕੋਈ ਸੇਵਾ ਕਰ ਸਕਦੇ ਹਾਂ, ਹਨਾ। ਆਪਾਂ ਬਾਣੀ ਪੜ੍ਹਦੇ ਹਾਂ, ਪਰ ਭੈਣ ਜੀ ਨੇ ਕਿਹਾ, ਗੁਰੂ ਨਾਨਕ ਦੇਵ ਜੀ ਨੇ ਪਹਿਲੋਂ ਤੋਂ ਉਹਨਾਂ ਦੀ ਇਹ ਟੀਚਿੰਗ ਸੀ ਇਕੁਆਲਿਟੀ, ਸੋ ਉਹਨੇ ਬਲੀਵ ਕੀਤਾ ਵੀ there's equal rights for all. But I think if ਆਪਾਂ ਸੇਵਾ ਹਨਾ ਦੇ ਕੇ ਆਪਾਂ ਕਿਸੇ ਬੱਚੇ ਨੂੰ opportunity ਦੇ ਸਕਦੇ ਹਾਂ, I think
that in itself is higher than je aapa ghar baith ke aapa paath karde hain. I think tusi kisse nu opportunity denne. Thank you, Benji. Thank you, Benji, so much for that. Thank you for your beautiful sort of request to the Sangat. So Sangat ji, is so important to hear about our Sikh women and their journey. They are today's role models for our community. We get inspiration from hearing from prominent figures in the judicial system, like Benji shared her story today. And, you know, their message is always, we can do this. Benji Jasbinder then, you know, Guru da Lad Farke, through her education opportunities, she is what women's empowerment is all about. And she also has, from what she said, is education is fundamental to every human being. Benji Jasbinder shared her story and her journey, and although I was very saddened at hearing about her journey and all of the adversity, I'm completely inspired by her strength of faith, her belief in herself, her family or the parivar, and her strong women that are around her who supported her. Benji was offered an educational opportunity that helped her rise and progress and to get her to where she is. As we approach the end of the show, let us remember that Reboot Punjab program focuses on raising awareness through Train a Teacher. Train a Teacher initiative is an initiative of the Kalgitar Trust to provide sponsorship to girls from underprivileged backgrounds through education at Eternal University to become teachers. They are already students at Borusal and they have travelled through the Sponsor a Child program. So the next step is teacher. The Trust provides free education, teacher training and spiritual rejuvenation. 100% employment to these bachia once they have completed their education. The placement milda through the 129 schools in the network of the Kalgitar Trust. To find out more about the Kalgitar Trust and the work that they are doing with underprivileged children and in Punjab and the surrounding areas, please visit the website www.educatetosave.com. ਬੇਨਤੀ ਹੈ ਸੰਗਤ ਜੀ, ਤੁਸੀਂ ਆ ਕੇ ਦਸਵੰਧ ਦਿਓ, ਸੇਵਾ ਕਰੋ, ਤਾਂ ਟੀਚਰ ਨੂੰ ਸਪਾਂਸਰ ਕਰੋ, ਤਾਂ ਉਹ ਬੱਚਿਆਂ ਦੀ ਤੇ ਉਹ ਟੀਚਰਾਂ ਦੀ ਹਮੇਸ਼ਾ ਜੀਵਨ ਔਰ ਲਾਈਫ ਤੁਸੀਂ ਬਦਲਾ ਸਕਦੇ ਤੁਸੀਂ ਵਿਦਿਆ ਦੇ ਕੇ. The details are on the screen of how you can donate to the trust. ਇਹ ਗੁਰੂ ਦਾ ਹੁਕਮ ਹੈ, ਵੰਡ ਕੇ ਛਕੋ. Thank you, Benji, Dalvinder Benji, the Paramjit Benji, our special guest, Jasbinder Kaur Sidhu. Benji, ਤੁਸੀਂ ਸੇਵਾ ਦੇ ਵਿੱਚ ਸ਼ਾਮਲ ਹੋਏ, ਤੁਸੀਂ Benji Jasbinder, ਤੁਸੀਂ ਆਪਣਾ ਦਿਲ ਖੋਲਿਆ ਸਾਡੇ ਨਾਲ, ਸੰਗਤ ਦੇ ਨਾਲ ਆਪਣੀ ਸਟੋਰੀ ਦੱਸੀ, ਤਾਂ ਜਿਹੜੇ ਘਰ ਬੈਠੀ ਸੰਗਤ ਹੋਊਗੀ ਉਹਨਾਂ ਨੂੰ ਵੀ ਤੁਸੀਂ ਇੰਸਪੀਰੇਸ਼ਨ ਦਿੱਤਾ. These strong, inspirational Sikh women exist. May we always be with them in their Sangat and we always strive towards them. For anyone watching the show today who's been impacted by the issues that we have discussed in the program, please understand you're not alone. We will signpost information on charities that can help and support you at the end of the program. Sangat ji, thank you for joining us today. ਸਾਡਾ ਭੁੱਲ ਚੁੱਕ ਮਾਫ ਕਰਨਾ, ਤਾਂ ਫੇਮਸ ਮੁੜ ਕੇ ਅਸੀਂ ਮਿਲਾਂਗੇ ਨੈਕਸਟ ਪ੍ਰੋਗਰਾਮ ਦੇ ਵਿੱਚ on Reboot Punjab. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.